जस पंजाबी देखते दे, सारे दर्शकों मेरे वालों प्यार भरी सत श्री अकाल तुहाडा स्वागत अज के प्रोग्राम दे विच। तुसी वेख रहे हो अज का मुद्दा ते मैं तुहाडी होस्ट आशमिता। जिस तरह इस पूरा हफ्ता मेमोरियल डे नू लै के डिस्कशन हो रही है, वख वख जो साड़ी इतिहास विच सिखां दी कंट्रीब्यूशन रही है, भावें वह आजादी विच इंडिया दे विच होए या भावें किसी होर कंट्री विच दुनिया विच होए, आपां उहदी गल कर रहे हैं। तो इस लड़ी दे नाल आपां अज दा भी प्रोग्राम शुरू करदे हां। ये प्रोग्राम बिल्कुल लाइव जा रहा है, तुसीं जरूर कॉल करके अपने सवाल क्वेश्चनस कॉमेंट्स साडे नाल रख सकदे हो। मैं थोड़ी जी तुहानूं इंट्रोडक्शन देना चाहती हूँ कि अज के टॉपिक विच आपां एग्जैक्टली की डिस्कस करन जा रहे हैं। जिथे आपां सिख इतिहास की गल की, साडे धार्मिक सेंस दे विच सिख इतिहास की गल की, मेमोरियल डे नूं लैके अमेरिका दे विच भावें वह आर्म्ड फोर्सिस होन, भावें वह लोकल लॉ इनफोर्समेंट जिस तरह पुलिस डिपार्टमेंट विच हैगी, उन्हां नूं आपां याद किया। अज आपां सिख कंट्रीब्यूशन दी, जो साडे शहीद होए हन, जो ना कि सिर्फ साडे अपने इतिहास विच उन्हां दा नाम याद किया जाता है, बट दुनिया के इतिहास विच उन्हां नूं याद किया जाता है, उन्हां दी गल करन जा रहे हैं। तो मैं एक बहुत ही स्पेशल तुहाडे लई गैस्ट लैके आई हाँ, जो एक हिस्टोरियन दे तौर ते उन्होंने अपनी एफर्ट्स, पर्सनल एफर्ट्स दे नाल, ना कि सिर्फ इन कुरबानियां नूं डॉक्यूमेंट किया, बट जो उन्हां दी विजुअल रैप्रजेंटेशन सी, पिक्चरां सीगियां, प्रूफ सीगा, उन्हां नूं कलैक्ट करके डिस्ट्रीब्यूट करन दी एक बहुत ही वड्डी मुहिम चलाई। तो उहदे बारे गल करांगे ते उन्हां दे नाल डिस्कशन करांगे। बट वंस अगैन, सिख कंट्रीब्यूशनस वक् वक् वॉर्स विच पूरे हिस्टोरिकल रैकर्ड तुसी जिन्ने पिछे चल जाओ वह हैगी, बट जो दुनिया की हिस्टरी की गल आती है, जो सब तो वड्डी इवेंट तुसी कह सकते हो, वह वर्ल्ड वॉर सन, वर्ल्ड वॉर वन एंड वर्ल्ड वॉर टू। एंड जिथे पूरी दुनिया, जो तुसी हिस्टरी बुक्स भावें स्कूल जो तुहानू हिस्टरी सिखाते हैं, वह हमेशा वर्ल्ड वॉरस से बहुत एम्फसाइज करते हैं। वो एक डिफाइनिंग टर्निंग पॉइंट सीगा पूरी दुनिया की हिस्टरी दे विच। एंड उस टर्निंग पॉइंट दे विच साडे सिख सोल्जर्स का किन्ना वड्डा रोल सीगा। एक मैं तुहानू सिंपल जा फैक्ट दस सकती हाँ, दैट जो दो वर्ल्ड वॉर सन उन्हां दे विच मिला के 80,000 तो वध सिख शहीद हुए हैं, ते 100,000 तो वध वूंडेड सीगे फाइटिंग फॉर फ्रीडम, फाइटिंग फॉर डेमोक्रेसी। तो पूरी दुनिया में उस चीज़ नू जिथे इन्नी ज़्यादा वड्डे लेवल ते नहीं याद किया जाता, अज साडा प्रोग्राम उस चीज़ नू थोड़ी गहराई नाल कवर करेगा। तो साडी उम्मीद है तुसी भी साडे नाल जुड़ के इस प्रोग्राम दे विच जो डिस्कशन हो रही है उहदे विच पार्टिसिपेट करोगे, ते जो वक् वक् एफर्ट्स हो रही हैं इन विजुअल रैप्रजेंटेशनस नू, जो उन वॉर्स तो एग्जिस्ट कर दियाँ, उन्हां नू अगे वधान दी कोशिश विच अपने एफर्ट्स नू जोड़ोगे, बिकॉज ये काम कोई अकेले नहीं कर सकता, सारियां नू रल के ये जो साड़ी हिस्ट्री दा हिस्सा है उन्नू अगे वधाना चाहिदा है। तो इस तरह साडा प्रोग्राम शुरू हो रहा है, इत्थे आपां एक छोटी जी ब्रेक ले रुकदे हां, बड़े टॉपिक नू लेके गल करांगे ब्रेक तो उस बार। सारे का स्वागत है, तुसी वेख रहे हो प्रोग्राम अज दा मुद्दा। तो जिस तरह तुहानू इस पूरा हफ्ता आपां मेमोरियल डे नू लैके जो साडी सिख कौम दी कंट्रीब्यूशनस वक् वक् भावें वह मिलिटरी विच होन, भावें वह अमेरिका, इंडिया, धार्मिक तौर पर, इतिहासिक तौर पर, उन्हां दी आपां गल कर रहे हैं, उन्हां नू अप्रीशिएट कर रहे हैं, उन्हां नू याद कर रहे हैं। तो याद दी गल आंदी है, उत्थे तुसी हिस्ट्री नू पढ़ भी सकदे हो, बट कदी कदी तुहानू ये बहुत ही स्पेशल ऑपरचुनिटी मिलती है कि तुसी हिस्ट्री नू वेख सकदे हो जिस तरह वो उस टाइम हुई है। एंड इस चीज़ नू लैके जिथे वर्ल्ड वॉर्स दे विच सिखां दी जो पार्टिसिपेशन, जो कॉन्ट्रीब्यूशन सीगी, उस चीज़ नू लैके कुछ पिक्चरां अज भी उस टाइम तो सरवाइव कीतियां। एंड उन पिक्चरां दी किन्नी वैल्यू है साडी इस इतिहास नू ना कि सिर्फ याद रखना बट अगे वधाना, इस पीढ़ी लई ते अगली पीढ़ी लई भी। तो इस गल नू, इस मुहिम नू चुकिया है साडे गैस ने जो सानू अज जॉइन करे। सब तो पहले मैं इंट्रोड्यूस कराना चाहवांगी सरवन सिंह राजू जी दे नाल। सरवन जी, तुहाडा प्रोग्राम दे विच बहुत बहुत स्वागत।
Thank you very much, Ashmita ji, for inviting me. Thanking for taking this message. ਤੇ ਮੈਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਵਲੰਟੀਅਰਸ ਇਸ ਵੇਲੇ ਕੋਵਿਡ ਦੀ 19 ਦੀ ਲੜਾਈ ਲੜ ਰਹੇ ਆ, ਸਾਡਾ ਮਾਣ ਉੱਪਰ ਕਰ ਰਹੇ ਆ, ਉਹਨਾਂ ਨੂੰ ਸਿਰ ਚੁਕਾਉਂਦਾ ਹਾਂ ਅਤੇ ਉਹਨਾਂ ਨੂੰ ਸਾਡਾ ਬਹੁਤ ਹੀ ਇਸ ਵੇਲੇ ਸਾਡਾ ਨਾਂ ਉੱਚਾ ਕਰ ਰਹੇ ਨੇ, ਜਿੱਥੇ ਕਿੱਥੇ ਖਾਣੇ ਦੇ ਰਹੇ ਨੇ। ਸਿੱਖ ਕਮਿਊਨਿਟੀ ਦੀ ਵਰਲਡ ਵਾਈਡ ਬੜਾ ਅੱਛਾ ਮੈਸੇਜ ਆ ਰਿਹਾ ਹੈਗਾ ਆ ਅਤੇ ਮੈਂ ਸਾਰਿਆਂ ਨੂੰ ਸਲੂਟ ਕਰਦਾ ਹਾਂ ਅਤੇ ਸਾਡੀ ਲੋਕਲ ਕਮਿਊਨਿਟੀ ਵੀ ਕਰ ਰਹੀ ਹੈ ਸ਼ਿਕਾਗੋ ਵਿੱਚ ਅਤੇ ਆਲ ਵਰਲਡ ਵਾਈਡ। जी जी सरवन जी, तुसी बड़े वधिया गल दे नाल अज दा प्रोग्राम शुरू कीता। यू राइट, ए हीरोज़ हन जो हिस्ट्री हमेशा याद रखेगी। उन्हां दी कंट्रीब्यूशंस भावें वॉलंटियर तौर ते, जिस तरह तुसी कहा जो साडी लंगर दी भावना हुंदी है, भावें वह अपने मैडिकल प्रोफेशनल तौर ते ए सर्विस निभा रहे अज दी डेट विच, मैं बिल्कुल सहमति रखदी हां इस गल दे नाल। सरवन जी, तुसी एक बहुत ही अहम ते बहुत इंपॉर्टेंट प्रोजेक्ट चुकिया सी, हुन काफ़ी साल हो गए तुहाडे इन एफर्ट्स नू, बट मैं चाहती हाँ बिफोर वी टॉक अबाउट एंड कुछ ये पिक्चर आप शेयर करते हैं व्यूअर्स दे नाल, तुसी थोड़ी जी अपनी बैकग्राउंड दसो ते इस प्रोग्राम दी जो शुरुआत हुई सी इस प्रोजेक्ट दी ओदे बारे दसो। आई नो कि तुसी इस कंट्री विच 75 तो आए हुए, तुहाडी मैकेनिकल इंजीनियरिंग दी बैकग्राउंड है, तुसी मैडिकल फील्ड विच बहुत कम कीता है इस बैकग्राउंड नू लैके, ਬਟ ਤੁਹਾਡੀ ਸਿੱਖੀ ਨੂੰ ਵਧਾਉਣ ਵਿੱਚ ਕੀ ਐਫਰਟਸ ਰਹੇ ਹਨ ਅਤੇ ਕਿਸ ਤਰ੍ਹਾਂ ਉਹ ਚੀਜ਼ ਸ਼ੁਰੂ ਹੋਈ? ਹਾਂਜੀ ਆਸ਼ਮਿਤਾ ਜੀ, ਇਹ ਜਿਹੜਾ ਰੋਲ ਹੈ ਇਹ ਸਾਨੂੰ ਆਪਣੀ ਕਮਿਊਨਿਟੀ ਨੂੰ 9/11 ਤੋਂ ਬਾਅਦ ਬੜੀ ਲੋੜ ਪਈ। ਵੈਸੇ ਤਾਂ ਅਸੀਂ ਵੀ ਹੈ 1978 ਵਿੱਚ ਵੀ ਇਹ ਦੌਰ ਹੰਡਾਇਆ ਹੈ ਆਪਣੇ ਉੱਪਰ, ਪਰ ਕਮਿੰਗ ਟੂ ਦੀ ਸਬਜੈਕਟ, 1995 ਦੇ ਦੌਰਾਨ ਮੇਰੇ ਇੱਕ ਦੋਸਤ ਨੇ ਮੈਨੂੰ ਇੱਕ ਪਿਕਚਰ ਭੇਜੀ, ਜਿਹੜੀ ਪਿਕਚਰ ਕਿ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਬਜ਼ੁਰਗ ਲਈ ਆ ਰਹੇ ਸੀਗੇ ਅਤੇ ਉਹ ਤੁਸੀਂ ਪਿੱਛੇ ਪੋਸਟਰ ਲੱਗਾ ਵੀ ਦੇਖ ਸਕਦੇ ਹਾਂ। ਉਹ ਮੈਨੂੰ ਕਿਸੇ ਨੇ ਭੇਜੀ ਅਤੇ ਮੇਰੇ ਦਿਲ 'ਚ ਕਰਿਓਸਿਟੀ ਪੈਦਾ ਹੋਈ ਉਦੋਂ ਵੀ ਜਦੋਂ ਈਮੇਲ ਆਈ ਵੀ ਇਹ ਜਿੱਥੋਂ ਪਿਕਚਰ ਆਈ ਹੈ ਉੱਥੇ ਸਾਡੀਆਂ ਹੋਰ ਪਿਕਚਰਾਂ ਵੀ ਹੋਣਗੀਆਂ। ਦੈਟ ਵਾਜ਼ ਮਾਈ ਬਰਨਿੰਗ ਡਿਜ਼ਾਇਰ ਟੂ ਫਾਈਂਡ ਵੇਅਰ ਵੀ ਕੈਨ ਫਾਈਂਡ ਦੀ ਮੋਰ ਪਿਕਚਰਸ ਔਨ ਦੈਟ। ਜੇ ਉਹ 1918 ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮੈਸੋਪੋਟੇਮੀਆ 'ਚ ਲਿਜਾ ਰਹੇ ਆ ਰਾਜਸਥਾਨ ਦੇ ਵਿੱਚ ਰੇਤਾ ਦੇ ਵਿੱਚ, ਵਰਲਡ ਵਾਰ ਦੇ ਫਰੰਟ ਲਾਈਨਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੋਲਜਰਸ, ਸਿੱਖ ਸੋਲਜਰਸ ਪੂਰੇ ਸਿੱਖ ਸਰੂਪ ਵਿੱਚ ਲੈ ਕੇ ਜਾ ਰਹੇ, ਇਹਦੀ ਤੁਸੀਂ ਤਸਵੀਰ ਦੇਖੀ, ਇਹਦੇ ਨਾਲ ਇਹ ਪੂਰਾ ਪ੍ਰੋਜੈਕਟ ਸ਼ੁਰੂ ਹੋਇਆ। ਮਾਈ ਗੁੱਡਨੈਸ, ਇੱਥੋਂ ਪ੍ਰੋਜੈਕਟ ਸ਼ੁਰੂ ਹੁੰਦਾ ਜੀ। ਹਾਂਜੀ, ਇੱਥੋਂ ਪ੍ਰੋਜੈਕਟ ਸ਼ੁਰੂ ਹੋਇਆ ਕਿ ਇਹ ਜਿੱਥੋਂ ਪਿਕਚਰ ਆਈ ਆ ਉਹਦੀ ਹੋਰ ਡਿਸਕਵਰੀ ਕੀਤੀ ਜਾਵੇ, ਉਹ ਕਿੱਥੋਂ ਆਈਆਂ ਆ। ਅਤੇ ਇਸ ਕਰਕੇ ਉਸ ਵੇਲੇ ਇੰਟਰਨੈਟ ਦਾ ਦੌਰ ਐਡਾ ਵੱਡਾ ਨਹੀਂ ਸੀਗਾ, ਸੋ ਪਰ ਉਹਦੀ ਕਿਉਰਿਓਸਿਟੀ ਵੱਧਦੀ ਗਈ ਅਤੇ 1999 ਦੇ ਵਿੱਚ ਸਿੱਖ ਸੋਲਜਰ ਇੱਕ ਬੁੱਕ ਆਈ ਸੀਗੀ ਜਿਹਨੇ ਮੇਰੀ ਨੀਂਦ ਖਰਾਬ ਕੀਤੀ। ਉਸ ਬੁੱਕ ਨੇ ਮੈਂ ਦੋਸਤ ਦੇ ਘਰ ਦੇਖੀ ਅਤੇ ਉਹਦੇ ਵਿੱਚ ਇਹ ਮੈਨੂੰ ਪਿਕਚਰ ਵੀ ਮਿਲ ਗਈ। ਫਿਰ ਉਹ ਜਿਹੜੀ ਬੁੱਕ ਸੀਗੀ ਅਸੀਂ ਇਸ ਪੈਲਾਟਾਈਨ ਗੁਰੂ ਘਰ ਵਿੱਚ ਮੈਂ ਆਪਣੇ ਕ੍ਰੈਡਿਟ ਕਾਰਡ 'ਤੇ ਮੰਗਾਈਆਂ, ਅਸੀਂ ਉਹਦੀ ਪ੍ਰੈਜੈਂਟੇਸ਼ਨ ਦਿੱਤੀ, ਸੰਗਤ ਨੂੰ ਨਾਲ ਜੋੜਿਆ ਤਾਂ ਕਿ ਜਿਹੜੀ ਉਹ ਬੁੱਕ ਸੀਗੀ ਸਿੱਖ ਸੋਲਜਰਸ ਨਾ ਸੋਰੀ ਸੋਲਜਰਸ, ਉਹ ਮੈਂ ਚਾਹੁੰਦਾ ਸੀ ਕਿ ਘਰ ਘਰ ਹੋਵੇ, ਲੋਕਾਂ ਦੇ ਘਰ ਘਰ ਹੋਣ ਤਾਂ ਕਿ ਇੱਕ ਮੈਸੇਜ ਆਉਣਾ ਸ਼ੁਰੂ ਹੋਵੇ। ਅਤੇ ਉਹ ਜਿੰਨੀਆਂ ਵੀ ਕਿਤਾਬਾਂ ਸੀ ਅਸੀਂ ਕੋਸਟੂ ਕਾਲਜ ਗੁਰੂ ਘਰ ਵਿੱਚ ਦਿੱਤੀਆਂ ਸੀਗੀਆਂ, ਪਰ ਉੱਥੋਂ ਇਹ ਲਾਗ ਲੱਗਣੀ ਸ਼ੁਰੂ ਹੋਈ ਬਈ ਇੱਥੋਂ ਹੁਣ ਅੱਗੇ ਕੀ ਕੀਤਾ ਜਾਵੇ। ਜੀ ਅਤੇ ਸਰਵਨ ਜੀ, ਤੁਸੀਂ ਇੱਕ ਕਿਤਾਬ ਨੂੰ ਲੈ ਕੇ ਉਹਦੇ 'ਚੋਂ ਖਿੱਚੀਆਂ ਪਿਕਚਰਸ, ਫਸਟ ਆਫ ਆਲ ਇਹ ਪਿਕਚਰਸ ਆਪਾਂ ਇਹਨਾਂ ਨੂੰ ਡਿਸਕ੍ਰਾਈਬ ਕਰ ਸਕਦੇ ਹਾਂ ਐਜ਼ ਲੋਸਟ ਰੈਲਿਕਸ, ਰਾਈਟ? ਇਸ ਪ੍ਰੋਜੈਕਟ ਤੋਂ ਪਹਿਲੇ ਕਿਤਾਬ ਵਿੱਚ ਰਹਿ ਜ਼ਰੂਰ ਰਹੀਆਂ ਸੀ, ਬਟ ਮੈਨੂੰ ਨਹੀਂ ਲੱਗਦਾ ਕਮਿਊਨਿਟੀ ਵਿੱਚ ਜਿੱਦਾਂ ਵਾਈਡ ਸਪਰੈਡ ਨੌਲੇਜ ਸਾਡੀ ਸਿੱਖਾਂ ਦੀ ਇਨ ਵਾਰਸ ਵਿੱਚ ਕੀ ਕੰਟਰੀਬਿਊਸ਼ਨ ਸੀਗੀ ਉਹਦੀ ਜਾਣਕਾਰੀ ਸੀਗੀ। ਮੇਰੀ ਆਪਣੀ ਰੀਸਰਚ ਵਿੱਚ ਜਦੋਂ ਮੈਂ ਇਸ ਪ੍ਰੋਗਰਾਮ ਲਈ ਤਿਆਰੀ ਕਰ ਰਹੀ ਸੀ, ਜੋ ਨੰਬਰਸ ਸਾਨੂੰ ਸੁਣਨ ਨੂੰ ਮਿਲਦੇ ਆ, ਭਾਵੇਂ ਤੁਸੀਂ ਵੱਖ ਵੱਖ ਮੂਵੀਜ਼ ਵਿੱਚ ਇਹ ਦੇਖ ਸਕਦੇ ਹੋ, ਹੁਣ ਕਾਫੀ ਪਾਪੂਲਰ ਥੀਮ ਬਣ ਗਈ ਜਿੱਦਾਂ ਬੈਟਲ ਆਫ ਸਾਰਾ ਗੜੀ ਐਂਡ ਐਟਸੈਟਰਾ, ਬਟ ਜੋ ਨੰਬਰ ਸਨ ਕਿ ਕਿੰਨੇ ਵੱਧ ਚੜ੍ਹ ਕੇ ਸਾਡੇ ਸਿੱਖ ਟਰੂਪਸ ਨੇ ਬੈਟਲਸ ਵਿੱਚ ਨਾ ਕਿ ਸਿਰਫ ਲੜੇ ਸ਼ਹੀਦ ਹੋਏ, ਬਟ ਉਨ ਬੈਟਲਸ ਦਾ ਆਊਟਕਮ ਇਹਨਾਂ ਨੇ ਇਨਫਲੂਐਂਸ ਕੀਤਾ। ਹਾਂਜੀ ਆਸ਼ਮਿਤਾ ਜੀ, ਤੁਸੀਂ ਬੜਾ ਵਧੀਆ ਸਬਜੈਕਟ ਚੋਇਆ ਕਿ ਸਾਡੇ ਬਜ਼ੁਰਗ ਉਸ ਵੇਲੇ ਫਸਟ ਵਰਲਡ ਵਾਰ ਦੇ ਵਿੱਚ 11 ਰੁਪਈਏ ਮਹੀਨੇ ਦੀ ਤਨਖਾਹ 'ਤੇ ਕੰਮ ਕਰਦੇ ਸੀ ਜੀ, 8 ਰੁਪਇਆ ਮਹੀਨਾ ਇਹ ਪੈਨਸ਼ਨ ਆਉਂਦੇ ਸੀਗੇ ਜੀ। ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ
वो दुनिया ने तो खुप रोके करनी सी या की या नहीं की, असी भी उत्ते कोई काम नहीं किया कि दुनिया तक बचाने लई साढ़े कोई उपराले नहीं कदे भी होए। असी हुण जिन्हां शहरां विच आ बैठे हाँ इन्हां विच दसना साडा ही फर्ज आ। इस चीज़ नूं मैं मुख रखते हुए ये पोस्टर क्रिएट किए गए, ये पोस्टर 15-16 वर्ल्ड वार दे उत्ते आ, ये असी लोकल लाइब्रेरियां विच रखने शुरू किए, जिहड़े पोलिटिकल डिग्निटरीज है उन्हां नूं देने शुरू किए तां कि साडी गल बाहर आउणी शुरू होवे। उहदे नाल सानूं असी इह डिस्प्ले करते हैं जो भी असं लाइब्रेरी में एक छोटी जी ईमेल पाने वी वॉन्ट टू डू द प्रोग्राम नो योर सिख नेबर्स, वो कहते लैके आओ जी। दिस पिक्चर यू सीइंग नाउ दैट वॉज द इन 80 बसेस के उत्ते शिकागो के ड्यूरिंग मेमोरियल डे वीकेंड से लगी सी। असी मेमोरियल डे न यह सारा मटीरियल फिर असी वर्ल्ड वॉर का जो भी है साढ़े बजुर्गों की कंट्रीब्यूशन है जो असी मेमोरियल डे परेडा में लैके जाने लगे हाँ तो वो सानू ये माण प्राप्त होने लग पाया कि साडा मैसेज बाहर जाने लग पाया। उत्थे लोकी बाहरों आउंदे जिहड़े पिक्चर खिंचदे आ, देखदे आ, दसदे आ, अगे भेजदे आ। अज जिहड़ा मीडिया इस वेले प्रेजेंट हैगा आ ये तो जे असी हुण भी ना लोकां तक अपना मैसेज दे सकीए तां फिर साडा कसूर आ कि असी दुनिया नूं दिख दस रहे। जी जी वी अवर साडी कम्यूनिटी दी जो देन आ वर्ल्ड वार नूं, जो सिख वैल्यूज हैगियां साडियां असी दस नहीं सके। वी आर फेल्ड इन दिस प्रोजेक्ट बिकॉज वी थिंक वी आर द मिनोरिटीज बट वी आर नॉट द मिनोरिटी, वी आर द मिनोरिटी ऑफ द मिनोरिटीज बट येट वेरी हाईली विजिबल ड्यू टू अवर गुरुज आइडेंटिटी गिव टू अस। वी कैन नॉट हाइड, वी कैन नॉट रन अवे। सो दिस साडे बजुर्गां ने उस वेले बर्फ दियां गोलियां विच हेलमेट नहीं पाया किसी ने, साडे बजुर्गां ने उत्थे पूरी जंग च कितें कोई तुहानूं गलत नमोशी वाला कोई गल नहीं मिलती, पर असी दुनिया नूं दसण च क्यों फेल होए हुए हैं? दिस इज द क्वेश्चन टू अस टू अवर कम्युनिटी मैंबर्स टू ऑल दीज पीपल हू वर्क ऑन बेस्ड ऑन द कम्युनिटी, बट वी कैन टेक इट फ्रॉम हेयर। जो हो गया सो हो गया। नाउ वी आर टेकिंग इन शिकागो दे बच्चे असी 2009 च पहली परेड कीती सीगी, एक छोटी जी वो साडी अपनी कम्युनिटी दी सीगी। फिर असी 12 तो इहदे विच लोकल कम्युनिटी विच इनवॉल्व होए। शामबर्ग इज द टाउन दैट वी लिव इन। शामबर्ग दे विच चर्च दे विच असी पोस्टर लगाउंदे आ, दिखाउंदे आ, डाउनलोड वर्ल्ड वार दीआं मूवीआं लै के ओह असी दिखाउंदे आ। अज कल थोड़ा जिहा स्लो डाउन है बिकॉज ऑफ ट्रंप एरा, बट वी आर गोइंग देयर इन द कम्युनिटीज एंड कम्युनिटी नोज दैट। सो इट्स अवर ड्यूटी टू गो। यह सिख हिस्टरी साढ़े बजुर्गों की कुरबानी असी दुनिया में दसना आ। तो सानू देखो किसी के नाल भी असी पहली बार मिलते हैं तो साढ़े को 15 या 20 सैकंड तो ज़्यादा टाइम नहीं होंगे उनकी अटेंशन लैन ले। जे असी 15-20 सैकंड उनकी अटेंशन लै ली कोई पिक्चर दिखा के कुछ भी उसकी गलबात करके दैन दे वी वांट टू नो मोर। सो दीज पोस्टर्स आर बिग हेल्प इन दैट गेटिंग अटेंशन फॉर फर्स्ट फ्यू सैकंड्स दैट कैच देयर आईज। सरवन जी मैनू परसनली बड़ी खुशी हो रही है तुहानू गैस्ट दे तौर ते साडे व्यूअर्स दे नाल अज मिला के, बिकॉज यू नो एक चीज़ हुंदी है कि तुसी किसे नू वर्बली दसो कि साडे जो एनसेस्टर सन उन्हां दी की कंट्रीब्यूशन सीगियां, बट जिथे इस तरह दे विजुअल इमेजेस एग्जिस्ट करदे है जिहदे च तुसी देख सकदे हो कि उस टाइम तो लै के वर्ल्ड वॉर 1 वर्ल्ड वॉर 2 दे विच जदों फ्रंट लाइनस ते सोल्जर्स पूरे पग पा के गुरु ग्रंथ साहिब नू फड़ के लड़ाई जंग विच जा रहे है, उस चीज़ नू यू नो इट्स लाइक दे से अ पिक्चर इज़ अ थाउजेंड वर्ड्स। एक पिक्चर एक तस्वीर नू तुसी वेख के तुहानू पूरी उस समझ लग सकती है कि किन्ने वड्डे लैवल ते वो कंट्रीब्यूशन सीगी। यू नो तुहाडे जो वख वख एफर्ट्स रहे हन जदों तो ये प्रोजेक्ट तुसी शुरू किया इन सच अ हैप्पी कोइंसिडेंस तुसी कह सकते हो, ते किथे आपां अज पहुंचे मैं जरूर वो डिस्कशन इस तरह जारी रखना चाहवांगी, बट इत्थे आपां एक छोटी जी ब्रेक ले रुकते हैं। तुसी भी साडे नाल जुड़े रहो, तुहाडे कॉल्स जरूर चुकांगे इस छोटे जे ब्रेक तो उस पार। ब्रेक तो बाद सारे दा स्वागत है, तुसी वेख रहे हो प्रोग्राम अज दा मुद्दा ते गल हो रही है जिथे मेमोरियल डे पूरा यूनाइटेड स्टेट्स मना रहे है। सानू भी ते साडी कम्युनिटी नू भी गर्व होना चाहिदा है उन शहीदां ते जिन्हां करके अज आपां इस आज़ादी नू इंजॉय कर रहे हैं, ते एदे ही गल करन लई सानू जॉइन कर रहे साडे गैस्ट सरवन सिंह राजू जी। राजू जी तुहाडा एक बारी फिर प्रोग्राम विच स्वागत। तुसी एक बहुत ही रैंडमली पिक्चर नू वेख के
ਜਿਹਦੇ ਵਿੱਚ ਤੁਸੀਂ ਦੇਖਿਆ ਵਰਲਡ ਵਾਰ 1 ਦੇ ਵਿੱਚ ਸਾਡੇ ਸਿੱਖ ਸੋਲਜਰਸ ਪੱਗ ਪਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਫੜ ਕੇ ਫਰੰਟ ਲਾਈਨਸ ਤੇ ਜੰਗ ਵਿੱਚ ਮਾਰਚ ਕਰ ਰਹੇ ਹਨ ਤੇ ਉਸ ਇੱਕ ਇਨਸੀਡੈਂਟ ਨੇ ਸ਼ੁਰੂ ਕੀਤੀ ਤੁਹਾਡੀ ਇਹ ਜਰਨੀ ਜਿੱਥੇ ਇਹ ਅੱਜ ਪ੍ਰੋਜੈਕਟ ਬਣ ਗਿਆ ਹੈ ਕਿ ਇਨ ਵੱਖ ਵੱਖ ਇਮੇਜਸ ਨੂੰ ਲੈ ਕੇ ਤੁਸੀਂ ਦੁਨੀਆ ਭਰ ਦੇ ਵਿੱਚ ਭਾਵੇਂ ਉਹ ਸਾਡੀ ਸਿੱਖ ਕਮਿਊਨਿਟੀ ਹੋਏ ਭਾਵੇਂ ਉਹ ਆਪਣੀ ਜਨਰੇਸ਼ਨ ਹੋਏ ਜਾਂ ਅਗਲੀ ਪੀੜ੍ਹੀ ਹੋਏ ਜਾਂ ਹੋਰ ਵੱਖ ਵੱਖ ਕਮਿਊਨਿਟੀਜ਼ ਹੋਣ ਉਹਨਾਂ ਨੂੰ ਤੁਸੀਂ ਇਹ ਮੈਸੇਜ ਦੱਸ ਰਹੇ ਹੋ ਕਿ ਕਿੰਨੀ ਵੱਡੀ ਕੰਟਰੀਬਿਊਸ਼ਨ ਸੀਗੀ ਸਾਡੇ ਸਿੱਖਾਂ ਦੀ ਉਸ ਟਾਈਮ ਤੋਂ ਲੈ ਕੇ ਅਤੇ ਇਸ ਪ੍ਰੋਜੈਕਟ ਨੂੰ ਕਿਸ ਤਰ੍ਹਾਂ ਤੁਸੀਂ ਸ਼ੁਰੂ ਕੀਤਾ ਤੁਸੀਂ ਥੋੜ੍ਹੀ ਜਿਹੀ ਸਾਨੂੰ ਬੈਕਗਰਾਊਂਡ ਦੱਸੀ ਕਾਲਰਸ ਮੈਨੂੰ ਲੱਗਦਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਅਤੇ ਸੁਣ ਲੈਂਦੇ ਉਹਨਾਂ ਦੇ ਵਿਚਾਰ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਦੱਸੋ ਤੁਸੀਂ ਲਾਈਵ ਔਨ ਏਅਰ ਹੋ ਮੈਂ ਟੋਰਾਂਟੋ ਤੋਂ ਬੋਲ ਰਿਹਾ ਜੀ ਅਵਨਾਸ਼ ਨਿਜ ਮੇਰਾ ਨਾਂ ਆ ਮੈਂ ਅੱਜ ਤੋਂ ਕੋਈ 6-7 ਸਾਲ ਪਹਿਲਾਂ ਸ਼ਿਕਾਗੋ ਆਇਆ ਸੀ ਜੀ ਤੇ ਇਹਨਾਂ ਦੇ ਮੈਂ ਪੋਸਟਰ ਲੱਗੇ ਹੋ ਗੁਰਦੁਆਰੇ ਸਾਹਿਬ ਦੇਖੇ ਜੀ ਪੈਲੇਟਾਈਨ ਗੁਰਦੁਆਰੇ ਜੀ ਤਾਂ ਫਿਰ ਇਹਨਾਂ ਨੂੰ ਮਿਲ ਕੇ ਮੈਂ ਕਿਹਾ ਸਰ ਸਾਹਿਬ ਤੁਸੀਂ ਟੋਰਾਂਟੋ ਆਓ ਤੁਹਾਡੇ ਮੈਂ ਉੱਥੇ ਪੋਸਟਰ ਲਵਾਵਾਂਗਾ ਤੇ ਅਸੀਂ ਕੈਨੇਡਾ ਡੇ ਵਾਲੇ ਦਿਨ ਇਹਨਾਂ ਨੂੰ ਬੁਲਾਇਆ ਸੀ ਤੇ ਆਏ ਸੀ ਤੇ ਅਸੀਂ ਇਹਨਾਂ ਦੇ ਪੋਸਟਰ ਲਵਾਏ ਤੇ ਇੰਨੇ ਲੋਕਾਂ ਨੇ ਪਸੰਦ ਕੀਤੇ ਕਿਉਂਕਿ ਬਹੁਤ ਵਾਰੀ ਇਹ ਹੋਇਆ ਕਿ ਉਸ ਵੇਲੇ ਲੋਕਾਂ ਨੂੰ ਪਤਾ ਨਹੀਂ ਸੀ ਕਿ ਸਿੱਖਾਂ ਦੀ ਕੰਟਰੀਬਿਊਸ਼ਨ ਕੀ ਹੈ ਤੇ ਈਵਨ ਜਿਹੜੇ ਮਿਲਟਰੀ ਤੋਂ ਰਿਟਾਇਰ ਬੰਦੇ ਸੀ ਈਵਨ ਦੇ ਡਿਡਨਟ ਨੋ ਜੀ ਇਹਨਾਂ ਨੇ ਆ ਕੇ ਚੈਨਲ ਚਾਨਣਾ ਪਾਇਆ ਮੇਰਾ ਖਿਆਲ ਹੈ ਕਿ ਨੌਰਥ ਅਮਰੀਕਾ ਵਿੱਚ ਸਿੱਖਸ ਇਨ ਵਰਲਡ ਵਾਰ ਦੇ ਜਿਹੜੀ ਜਿੱਦਾਂ ਵੀ ਐਡਵਰਟਾਈਜ਼ਮੈਂਟ ਤਾਂ ਨਹੀਂ ਕਹਿ ਸਕਦੇ ਲੋਕਾਂ ਦੀ ਨੌਲੇਜ ਵਧਾਉਣ ਵਾਸਤੇ ਇਹਨਾਂ ਨੇ ਪਹਿਲਾ ਕਦਮ ਚੁੱਕਿਆ ਤੇ ਜਦੋਂ ਇੱਥੇ ਆਏ ਲੋਕਾਂ ਨੇ ਆਪਣੇ ਘਰਾਂ ਦੇ ਲੈ ਕੇ ਬੜੇ ਪੋਸਟਰ ਹੀ ਲਵਾਏ ਇਹਨਾਂ ਦੇ ਤੇ ਇਹ ਸਿੱਖ ਕੌਮ ਦੀ ਬਹੁਤ ਸੇਵਾ ਕਰ ਰਿਹਾ ਨਿਸ਼ਕਾਮ ਸੇਵਾ ਕਰ ਰਿਹਾ ਤੇ ਨਾਲੇ ਮੈਮੋਰੀਅਲ ਡੇਜ ਵਿੱਚ ਮੈਨੂੰ ਪਤਾ ਲੱਗਾ ਕਿ ਇਹ ਸੇਵਾ ਕਰਦੇ ਹੈਗਾ ਹੀ ਇਜ਼ ਅ ਵੈਰੀ ਹੈਲਪਫੁਲ ਪਰਸਨ ਐਂਡ ਜਿੱਦਾਂ ਕਹਿੰਦਾ ਸਿੱਖਾਂ ਦੇ ਵਾਸਤੇ ਇੱਕ ਚੰਨ ਮੁਨਾਰਾ ਜੀ ਥੈਂਕ ਯੂ ਨਿਜਰ ਜੀ ਤੁਹਾਡੀ ਇਹ ਤੁਸੀਂ ਸਾਡੇ ਨਾਲ ਪਰਸਨਲ ਐਕਸਪੀਰੀਅੰਸ ਸਾਂਝਾ ਕੀਤਾ ਸਰਵਾਨ ਜੀ ਇਹ ਬਿਲਕੁਲ ਜਿੱਦਾਂ ਕਹਿੰਦੇ ਆ ਤੁਹਾਡੀ ਅਪਰੀਸ਼ੀਏਸ਼ਨ ਵਿੱਚ ਅਤੇ ਜੋ ਤੁਸੀਂ ਇਹ ਮੁਹਿੰਮ ਚੁੱਕੀ ਹੈ ਉਹਦੀ ਅਪਰੀਸ਼ੀਏਸ਼ਨ ਦੇ ਵਿੱਚ ਇਹ ਕਾਲਰ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਸਰਵਾਨ ਜੀ ਤੁਸੀਂ ਥੋੜ੍ਹਾ ਜਿਹਾ ਸਾਨੂੰ ਦੱਸੋ ਹੁਣ ਕਿ ਜਿੱਥੇ ਸਾਡੀ ਹੁਣ ਮੈਂ ਅਮੈਰੀਕਨ ਇੱਕ ਯੰਗਰ ਜਨਰੇਸ਼ਨ ਦੇ ਪਰਸਪੈਕਟਿਵ ਤੋਂ ਇਹ ਕੁਐਸਚਨ ਤੁਹਾਡੇ ਲਈ ਰੱਖਦੀ ਹਾਂ ਸਾਨੂੰ ਇੱਥੇ ਦੇ ਸਕੂਲ ਵਿੱਚ ਬੜੇ ਇਨਸਿਸਟੈਂਟ ਐਂਡ ਐਮਫਸਿਸ ਦੇ ਕੇ ਵਰਲਡ ਵਾਰਸ ਦੇ ਬਾਰੇ ਸਿਖਾਇਆ ਜਾਂਦਾ ਹੈ ਯੂਨਾਈਟਿਡ ਸਟੇਟਸ ਹਿਸਟਰੀ ਦੇ ਪੂਰੀ ਡਿਸਕਸ਼ਨ ਵਿੱਚ ਦੋਨੋਂ ਵਰਲਡ ਵਾਰਸ ਇੱਕ ਬਹੁਤ ਹੀ ਵੱਡਾ ਹਿੱਸਾ ਰੱਖਦੇ ਆ ਬਟ ਉਹਦੇ ਵਿੱਚ ਵੱਖ ਵੱਖ ਕਮਿਊਨਿਟੀਜ਼ ਦੀ ਜਿੱਥੇ ਕੰਟਰੀਬਿਊਸ਼ਨ ਨੂੰ ਹਾਈਲਾਈਟ ਕੀਤਾ ਜਾਂਦਾ ਹੈ ਮੇਰਾ ਨਹੀਂ ਖਿਆਲ ਕਿਸੇ ਵੀ ਮੇਨ ਸਟ੍ਰੀਮ ਕਰਿਕੁਲਮ ਦੇ ਵਿੱਚ ਸਿੱਖਾਂ ਦੀ ਇਸ ਲੈਵਲ ਦੀ ਕੰਟਰੀਬਿਊਸ਼ਨ ਦਾ ਕਿਤੇ ਵੀ ਨਾਂ ਹੈਗਾ ਮੈਂਸ਼ਨ ਨਹੀਂ ਹੈ ਜੋ ਮੈਂ ਐਕਸਪੀਰੀਅੰਸ ਕੀਤਾ ਹੈ ਅੱਜ ਕੋਈ ਹੋਰ ਸਿਚੁਏਸ਼ਨ ਉਹ ਚੇਂਜ ਹੋਈ ਹੈ ਮੈਂ ਜ਼ਰੂਰ ਚਾਹਾਂਗੀ ਵਿਊਅਰ ਸਾਨੂੰ ਕਾਲ ਕਰਕੇ ਇਹਦੇ 'ਤੇ ਕਮੈਂਟ ਕਰਨ ਹਾਂਜੀ ਜਿਹੜੀ ਇਹ ਇੰਟਰਨੈਸ਼ਨਲ ਦੀ ਸਾਡੀ ਵਰਲਡ ਵਾਰ ਦੀ ਹਿਸਟਰੀ ਸਾਡੀ ਨਹੀਂ ਕਿਤੇ ਪੜ੍ਹਾਈ ਜਾਂਦੀ ਸਾਡੀ ਕਮਿਊਨਿਟੀਆਂ ਨੂੰ ਹੁਣ ਬਾਹਰ ਆ ਕੇ ਜਿਹੜੀਆਂ ਸਾਡੀਆਂ ਐਲਾਈਜ਼ ਪਿਛਲੇ 20 ਸਾਲ ਤੋਂ ਜੋ ਅਫਗਾਨਿਸਤਾਨ 'ਚ ਲੜਾਈ ਚੱਲ ਰਹੀ ਹੈ ਉਹਦੀ ਹੈਲਪ ਲਈ ਕਰ ਰਹੀਆਂ ਆ ਉਹਨਾਂ ਨੂੰ ਕੋਈ ਰੈਕੋਗਨਾਈਜ਼ ਨਹੀਂ ਕਰਦਾ ਉਸ ਵੇਲੇ ਜਿਹੜੀਆਂ ਵਰਲਡ ਵਾਰ ਦੀਆਂ ਐਲਾਈਜ਼ ਸੀਗੀਆਂ ਜੇ ਅਸੀਂ ਆਪਣੇ ਪੋਲੀਟੀਸ਼ੀਅਨਾਂ ਤੱਕ ਅਪਰੋਚ ਕਰੀਏ ਉਹਨਾਂ ਦੀ ਹਿਸਟਰੀ ਕਿਉਂ ਨਹੀਂ ਪੜ੍ਹਾਈ ਜਾਂਦੀ ਜੇ ਅਸੀਂ ਆਪਣੇ ਪੋਲੀਟੀਸ਼ੀਅਨਸ ਨੂੰ ਇਹ ਕਹੀਏ ਕਿ ਜਿਹੜੀ ਵਰਲਡ ਵਾਰ ਦੀਆਂ ਐਲਾਈਜ਼ ਸੀਗੀਆਂ ਉਹਨਾਂ ਦੀ ਗੱਲਬਾਤ ਕਿਉਂ ਨਹੀਂ ਪੜ੍ਹਾਈ ਜਾਂਦੀ ਇੱਥੇ ਤਾਂ ਸਾਡਾ ਨਾਂ ਵੀ ਉੱਪਰ ਆਏਗਾ ਜੇ ਅਸੀਂ ਆਪਣੀ ਇਕੱਲੀ ਗੱਲ ਕਰਾਂਗੇ ਤਾਂ ਸ਼ਾਇਦ ਸਕੂਲਾਂ ਵਿੱਚ ਨਾ ਸਾਡੀ ਗੱਲ ਆਵੇ ਪਰ ਜੇ ਅਸੀਂ ਉਹਨਾਂ ਨੂੰ ਅਪਰੋਚ ਕਰਾਂਗੇ ਕਿ ਜਿਹੜੀਆਂ ਐਲਾਈਜ਼ ਸੀਗੀਆਂ ਉਹਨਾਂ ਦੀ ਹਿਸਟਰੀ ਪੜ੍ਹਾਈ ਜਾਵੇ ਉਹਨਾਂ ਬਾਰੇ ਦੱਸਿਆ ਜਾਵੇ ਤਾਂ ਸਾਡੀ ਗੱਲ ਵੀ ਵਿੱਚ ਹੋਵੇਗੀ ਅਤੇ ਬੇਸਿਕਲੀ ਜਿਹੜੇ ਅਸੀਂ ਵਿਸਾਰ ਚੁੱਕੇ ਹਾਂ ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਨੂੰ ਉਹਨੂੰ ਫੋਰਫਰੰਟ 'ਤੇ ਲਿਆਉਣ ਲਈ ਨਿੱਕੋ ਕੋਈ ਹੋਰ ਜ਼ਰੀਆ ਨਹੀਂ ਸੀ ਕਿਉਂਕਿ ਸਾਡੇ ਪਿੱਛੋਂ ਜਾਂ ਅਸੀਂ ਕਹੀਏ ਵੀ ਇਹਦੇ 'ਚ SPGC ਜਾਂ ਅਕਾਲੀ ਦਲ ਜਾਂ ਬਾਦਲ ਕੋਈ ਹੈਲਪ ਆ ਕੇ ਕਰੇ ਕੈਨਟ ਡੂ ਦੈਟ ਅਸੀਂ ਇਹ ਮੁਲਕ ਚੁਣੇ ਹਾਂ ਜਿੱਥੇ ਆ ਕੇ ਰਹਿੰਦੇ ਹਾਂ ਸਾਡਾ ਹੀ ਫਰਜ਼ ਆ ਲੋਕਾਂ ਤੱਕ ਆਪਣੀ ਗੱਲ ਜਾਣੀ ਦੱਸਣੀ ਅਤੇ ਇਹ ਬੜੇ ਤਰੀਕੇ ਦੇ ਨਾਲ ਅੱਜ ਕੱਲ੍ਹ ਬੜਾ ਈਜ਼ੀ ਆ ਕਿ ਜਦੋਂ ਵੀ ਪੋਸਟਰ ਅਸੀਂ ਡਿਸਪਲੇ ਕਰਦੇ ਹਾਂ ਇਹ ਸਾਨੂੰ ਘੱਟ ਤੋਂ ਘੱਟ ਬੋਲਣਾ ਪੈਂਦਾ ਉਸ ਵੇਲੇ ਜੀ ਲੈਟ ਦੈਮ ਸੀ ਲੈਟ ਦੈਮ ਰੀਡ ਦੀ ਕੋਟੇਸ਼ਨਸ ਬੀਇੰਗ ਯੂਜ਼ਡ ਆਰ ਸੈਡ ਬਾਈ ਜਨਰਲ ਸਰ ਫਰੈਂਕ ਹੋਰ ਵੀ ਜਿਹੜੇ ਹਿਸਟੋਰੀਅਨ ਹੋਏ ਆ ਆਪਣੇ ਪ੍ਰਾਈਮ ਮਿਨਿਸਟਰ ਚਰਚਿਲ ਦੀਆਂ ਕੋਟੇਸ਼ਨਸ
ਉਹ ਜਦੋਂ ਲੋਕੀ ਦੇਖਦੇ ਆ ਜਾਂ ਫੋਟੋਆਂ ਦੇਖਦੇ ਆ ਚਰਚਲ ਸ਼ੇਕਿੰਗ ਹੈਂਡ ਵਿਦ ਆਵਰ ਬਜ਼ੁਰਗਾਂ ਦੇ ਨਾਲ, ਫਿਰ ਉਹ ਦਿਖਾਉਂਦੇ ਆ ਆਪਣੇ ਜਦੋਂ ਵੀ ਚਰਚਲ ਨੇ 60 ਦੇ ਵਿੱਚ ਜਦੋਂ ਸਾਡੇ ਬਜ਼ੁਰਗ ਇੰਗਲੈਂਡ ਦੇ ਵਿੱਚ ਆਏ ਅਤੇ 60 ਦੇ ਵਿੱਚ ਜਦੋਂ ਬ੍ਰਿਟਿਸ਼ ਨੇ ਓਪਨ ਡੋਰ ਪਾਲਿਸੀ ਕੀਤੀ ਸੀ ਕਿ ਜਿਨ੍ਹਾਂ ਨੇ ਵਰਲਡ ਵਾਰ ਵਿੱਚ ਸਰਵ ਕੀਤਾ ਦੇ ਕੈਨ ਕਮ ਐਂਡ ਲਿਵ ਇਨ ਇੰਗਲੈਂਡ। ਸੋ ਆਪਣੇ ਬਹੁਤ ਸਾਰੇ ਬਜ਼ੁਰਗ ਆਏ ਇੰਗਲੈਂਡ ਦੇ ਵਿੱਚ 60 ਦੇ ਵਿੱਚ ਉਦੋਂ, ਅਤੇ ਉਦੋਂ ਉੱਥੇ ਆਪਣਾ ਕੋਈ ਬਜ਼ੁਰਗ ਮੋਟਰਸਾਈਕਲ 'ਤੇ ਗਿਆ, ਉਹਨੇ ਦਸਤਾਰ ਪਾਈ ਸੀਗੀ ਅਤੇ ਬੜੀ ਹਿਸਟੋਰੀਕਲ ਇਵੈਂਟ ਆ ਇਹ ਬੜੀ ਸ਼ੇਅਰ ਕਰਨੇ ਦੇ ਲਈ, ਅਤੇ ਉਹ ਜਦੋਂ ਮੋਟਰਸਾਈਕਲ 'ਤੇ ਗਿਆ ਅਤੇ ਉਹਨੂੰ ਪੁਲਿਸ ਨੇ ਰੋਕਿਆ ਅਤੇ ਉਹਨੇ ਟਿਕਟ ਇਸ਼ੂ ਕੀਤੀ ਅਤੇ ਉਹ ਸੱਜਣ ਨੇ ਕੇਸ ਲੜਿਆ। ਆਈ ਵਿਲ ਨਾਟ ਗੋ ਇਨ ਡੀਟੇਲ। ਜਦੋਂ ਕੇਸ ਚੱਲ ਰਿਹਾ ਸੀ ਤਾਂ ਕੋਰਟ ਦੇ ਵਿੱਚ ਜਦੋਂ ਕੋਰਟ ਚੱਲ ਰਹੀ ਸੀਗੀ, ਵਨ ਜਰਨਲ ਵਾਕਡ ਇਨ ਟੂ ਦੀ ਕੋਰਟ ਐਂਡ ਇੰਟਰੋਡਿਊਸਡ ਹਿਮਸੈਲਫ, ਆਈ ਐਮ ਸੋ ਐਂਡ ਸੋ ਜਰਨਲ ਐਂਡ ਦੀਸ ਸਿਕਸ ਫੋਰ ਐਵਰੀ ਥੀਏਟਰ ਇਨ ਦੀ ਵਰਲਡ ਵਾਰਸ, ਟ੍ਰੈਂਚਸ ਵਿੱਚ, ਪਲੇਨਾਂ ਦੇ ਵਿੱਚ ਲੜਾਈ ਹਰੇਕ ਤਰ੍ਹਾਂ ਦੀ ਇਹਨਾਂ ਨੇ ਦਸਤਾਰ ਦੇ ਨਾਲ ਲੜੀ। ਇਸ ਕਰਕੇ ਇਹ ਜੋ ਹੁਣ ਕਰ ਰਹੇ ਆ ਇਹਨਾਂ ਦੇ ਲਈ ਇਹ ਦਸਤਾਰ ਬਣ ਕੇ ਹੀ ਮੋਟਰਸਾਈਕਲ ਚਲਾਉਣਗੇ। ਆਫਟਰ ਹਿਜ ਸਟੇਟਮੈਂਟ ਜੱਜ ਸਟੈਂਪਡ ਦੈਟ ਐਂਡ ਵੀ ਗੈਟ ਵਨ ਦੈਟ ਵਾਰ ਦੇਅਰ ਇਨ ਇੰਗਲੈਂਡ ਕਿ ਅਸੀਂ ਦਸਤਾਰਾਂ ਮੋਟਰਸਾਈਕਲ 'ਤੇ ਪਾ ਸਕਦੇ, ਮੋਟਰਸਾਈਕਲ ਚਲਾ ਸਕਦੇ ਹਾਂ। ਇਹ ਉਦੋਂ ਦੀ ਗੱਲ ਹੈ ਜਦੋਂ ਚਰਚਲ ਜੀਦਾ ਸੀ। ਚਰਚਲ ਨੇ ਇਹਦੇ ਬਾਰੇ ਪਾਰਲੀਮੈਂਟ ਸਪੀਚ ਦਿੱਤੀ ਹੋਈ ਆ ਜਿਹੜੀ ਕਿ ਅਸੀਂ ਸ਼ੇਅਰ ਗੂਗਲ 'ਤੇ ਕਰਕੇ ਲੱਭ ਕੇ ਆਪਣੇ ਨਿਆਣਿਆਂ ਨੂੰ ਆਪਣੇ ਬੱਚਿਆਂ ਨੂੰ ਦੱਸ ਸਕਦੇ ਹਾਂ। ਅਤੇ ਇਸ ਕਰਕੇ ਇਹ ਜਿਹੜਾ ਮਟੀਰੀਅਲ ਹੈ ਇਹ ਹੁਣ ਅੱਜ ਕੱਲ੍ਹ ਸਾਡੇ ਗੁਰਦੁਆਰਿਆਂ ਦੇ ਵਿੱਚ ਨੌਨ ਸਿੱਖ, ਅੱਜ ਕੱਲ੍ਹ ਜਿਹੜੇ ਆਪਣੇ ਸਟੂਡੈਂਟਸ ਬੜੇ ਹੁੰਦੇ ਆ, ਸਾਡੇ ਇੱਥੇ ਸਾਡੇ ਦੋਸਤ ਹੈਗੇ ਰਜਿੰਦਰਵੀਰ ਸਿੰਘ ਮਾਘੋ, ਉਹਨਾਂ ਦੇ ਇੰਨੇ ਲਿੰਕ ਆ ਸਕੂਲ ਯੂਨੀਵਰਸਿਟੀਆਂ ਦੇ ਵਿੱਚੋਂ, ਉਹ ਸਟੂਡੈਂਟ ਹਰ ਸਾਲ ਮਤਲਬ ਹਰ ਵੀਕ 'ਚ ਕੋਈ 100-200 ਬੱਸਾਂ ਲੈ ਲੈ ਆਉਂਦੇ ਆ, ਪੜ੍ਹਦੇ ਆ, ਦੇਖਦੇ ਆ, ਫੋਟੋਆਂ ਖਿੱਚਦੇ ਆ, ਸ਼ੇਅਰ ਕਰਦੇ ਆ। ਸੋ ਇਟਸ ਈਜ਼ੀ ਫੋਰ ਅਸ ਟੂ ਪੈਸ ਔਨ ਅਵਰ। ਸਰਮਾਨ ਜੀ, ਮੈਂ ਜ਼ਰੂਰ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹਾਂਗੀ, ਜਿੱਥੇ ਸਾਡੀ ਆਪਣੀ ਕੌਮ ਨੂੰ ਤਾਂ ਇਹ ਦੇਖ ਕੇ ਬਹੁਤ ਪ੍ਰਾਊਡ ਮਹਿਸੂਸ ਹੁੰਦਾ ਹੋਏਗਾ ਕਿ ਇਹ ਸਾਡੀ ਹਿਸਟਰੀ ਹੈ, ਕਿ ਇੱਥੇ ਤੱਕ ਸਾਡੀ ਪਹੁੰਚੀ ਹੋਈ ਹੈ। ਜੋ ਤੁਸੀਂ ਤੁਹਾਡੇ ਐਕਸਪੀਰੀਅੰਸ ਵਿੱਚ ਇਨ ਪਿਕਚਰਾਂ ਨੂੰ ਐਕਸਪੀਰੀਅੰਸ ਕਰਦੇ ਹੈ, ਜੋ ਸਿੱਖ ਕਮਿਊਨਿਟੀ ਤੋਂ ਆਊਟਸਾਈਡ ਹੈ, ਭਾਵੇਂ ਉਹ ਅਮੈਰੀਕਨ ਹੋਣ, ਭਾਵੇਂ ਉਹ ਬਾਕੀ ਇੰਡੀਅਨ ਹੋਣ, ਜਾਂ ਕੋਈ ਵੀ ਤੁਸੀਂ ਕਹਿ ਲਓ ਬੱਚੇ ਹੋਣ, ਜੋ ਆਪਣੇ ਬੱਚਿਆਂ ਦੇ ਫਰੈਂਡਸ ਹੁੰਦੇ ਆ ਉਹ ਲੈ ਕੇ ਆਉਂਦੇ ਹੈ ਨੌਨ ਇੰਡੀਅਨ ਨੌਨ ਸਿੱਖ, ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ ਹੈ ਇਨ ਪਿਕਚਰਾਂ ਨੂੰ ਦੇਖ ਕੇ? ਅਸ਼ਮਿਤਾ ਜੀ, ਮੈਂ ਇੱਕ ਪ੍ਰੋਜੈਕਟ ਕੀਤਾ ਸੀਗਾ 2016 ਦੇ ਵਿੱਚ, ਇਹ ਜਿਹੜੇ ਪੋਸਟਰਸ ਹੈਗੇ ਆ ਮੈਂ ਇਹਦਾ ਇੱਕ ਕੈਲੰਡਰ ਬਣਵਾਇਆ ਜੀ। ਉਹ ਕੈਲੰਡਰ ਮੈਂ ਜਿਹੜੇ ਸਾਡੇ ਛੋਟੇ ਗੁਰਦੁਆਰੇ ਆ ਬਿਗ ਸਿਟੀ ਤੋਂ ਬਾਹਰ ਉੱਥੇ ਲੈ ਕੇ ਗਿਆ ਜੀ, ਤਾਂ ਕਿ ਇਹ ਜਿਹੜੇ ਕੈਲੰਡਰ ਹੈ ਸਾਡਾ ਬੱਚਾ ਆਪਣੇ ਫਰੈਂਡ ਨੂੰ ਦਿਖਾਵੇ ਜਾਂ ਉਹਨੂੰ ਦੇ ਦੇਵੇ, ਉਹ ਜਿਹੜੇ ਗੋਰਿਆਂ ਦੇ ਦੂਜਿਆਂ ਦੇ ਨੇਬਰਸ ਦੇ ਫਰੈਂਡਸ ਆਉਂਦੇ ਆ ਉਹ ਦੇਖਣ, ਉਹਨਾਂ ਦੇ ਘਰ 'ਚ ਗੱਲਬਾਤ ਹੋਵੇ, ਫਿਰ ਉਹ ਜਿਹੜਾ ਬੱਚਾ ਇੱਕ ਨਿਊ ਈਅਰ ਦੇ ਵਿੱਚ ਇੱਕ ਟੀਚਰ ਨੂੰ ਗਿਫਟ ਦੇ ਦੇਵੇ, ਤਾਂ ਕਿ ਜਿਹੜੀ ਸਿੱਖਾਂ ਦੀ ਵਰਲਡ ਵਾਰ ਦੀ ਗੱਲ ਹੈਗੀ ਇਹ ਬਾਹਰ ਆਉਣੀਆਂ ਸ਼ੁਰੂ ਹੋਣ। ਐਂਡ ਇਟ ਵਾਜ਼ ਸੋ ਸਕਸੈਸਫੁਲ ਐਂਡ ਆਈ ਰਨ ਆਊਟ ਆਫ ਦੀ ਕੈਲੰਡਰ ਐਂਡ ਨੈਕਸਟ ਈਅਰ ਪੀਪਲ ਸਟਾਰਟ ਕਾਲਿੰਗ ਮੀ ਅਗੇਨ ਬਟ ਆਈ ਡਿਡਨਟ ਹੈਵ ਦੀ ਬਜਟ ਟੂ ਡੂ ਇਟ ਸੈਕਿੰਡ ਟਾਈਮ ਜੀ। ਐਂਡ ਇੱਥੇ ਮੈਂ ਜ਼ਰੂਰ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇਹ ਪ੍ਰੋਜੈਕਟ ਆਪਣੇ ਪਰਸਨਲ ਟਾਈਮ ਐਫਰਟ ਅਤੇ ਖਰਚੇ ਦੇ ਚੁੱਕਿਆ, ਤੁਸੀਂ ਇਸ ਚੀਜ਼ ਨੂੰ ਆਪਣਾ ਪਰਸਨਲ ਪ੍ਰੋਜੈਕਟ ਬਣਾ ਕੇ ਪੂਰੀ ਕੌਮ ਦਾ ਜੋ ਇਹ ਇਤਿਹਾਸ ਨੂੰ ਅੱਗੇ ਤੁਸੀਂ ਲੈ ਕੇ ਜਾ ਰਹੇ ਹੋ ਉਹ ਤੁਸੀਂ ਖੁਦ ਕੀਤਾ, ਸੋ ਫੋਰ ਦੈਟ ਵੀ ਅਪਰੀਸ਼ੀਏਟ ਯੂ। ਇਹ ਬਹੁਤ ਤੁਸੀਂ ਵੱਡਾ ਪ੍ਰੋਜੈਕਟ ਕਰ ਰਹੇ ਹੋ, ਸਾਡੀ ਇਹ ਜ਼ਰੂਰ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ ਜੋ ਤੁਹਾਡੇ ਨਾਲ ਰਾਬਤਾ ਕਰਕੇ ਇਸ ਚੀਜ਼ ਨੂੰ ਅੱਗੇ ਹੋਰ ਵਧਾਉਣਾ ਚਾਹੁੰਦੇ ਆ, ਤੁਹਾਡੀ ਕੋਂਟੈਕਟ ਇਨਫੋਰਮੇਸ਼ਨ ਸਕਰੀਨ 'ਤੇ ਲਿਖੀ ਹੋਈ ਹੈ। ਵੰਸ ਅਗੇਨ, ਇਸ ਤਰ੍ਹਾਂ ਦੇ ਕੰਮ ਕੋਈ ਅਕੇਲੇ ਨਹੀਂ ਕਰਦਾ। ਸਰਵਾਨ ਜੀ, ਇੱਕ ਹੋਰ ਕੁਐਸਚਨ ਮੈਂ ਜ਼ਰੂਰ, ਜਿੱਥੇ ਬੱਚਿਆਂ ਦੀ ਗੱਲ ਆਉਂਦੀ ਹੈ, ਰਾਈਟ, ਜੋ ਇੱਥੇ ਦੇ ਅਮੈਰੀਕਨ ਕਿਡਸ ਹਨ ਜਿਨ੍ਹਾਂ ਦੇ ਪੇਰੈਂਟਸ ਨੇ ਕਿਸੇ ਵੀ ਵਾਰ ਜਾਂ ਗ੍ਰੈਂਡ ਪੇਰੈਂਟਸ ਨੇ ਕਿਸੇ ਵੀ ਵਾਰ ਦੇ ਵਿੱਚ ਸਰਵ ਕੀਤਾ ਹੋਏ, ਹੁਣ ਜਿਸ ਤਰ੍ਹਾਂ ਮੈਮੋਰੀਅਲ ਡੇ ਲੰਘ ਹੈ, ਉਹ ਬਹੁਤ ਹੀ ਜਿੱਦਾਂ ਕਹਿੰਦੇ ਨਾ ਪ੍ਰਾਈਡ ਦੇ ਨਾਲ ਕਹਿੰਦੇ, ਓ ਮਾਈ ਗ੍ਰੈਂਡਫਾਦਰ ਸਰਵਡ ਇਨ ਵਰਲਡ ਵਾਰ 2, ਮਾਈ ਡੈਡ ਵਾਜ਼ ਅ ਵੀਅਟਨਾਮ ਵਾਰ ਵੈਟ। ਅਤੇ ਕਿਉਂ ਨਹੀਂ ਆਪਣੇ ਬੱਚੇ ਵੀ, ਅਗਰ ਉਹਨਾਂ ਨੂੰ ਇਹ ਇਤਿਹਾਸ ਪਤਾ ਹੋਏ, ਆਪਣੇ ਦੋਸਤਾਂ ਨੂੰ ਅੱਗੇ ਦੱਸਣ ਦੈਟ ਮਾਈ ਗ੍ਰੇਟ ਗ੍ਰੇਟ ਗ੍ਰੈਂਡਫਾਦਰ ਫੌਟ ਇਨ ਵਰਲਡ ਵਾਰ 1 ਫੋਰ ਦ ਬ੍ਰਿਟਿਸ਼ ਐਂਡ ਲੈਡ ਦੈਮ ਟੂ ਵਿਕਟਰੀ, ਰਾਈਟ? ਇਹ ਚੀਜ਼ ਤੁਹਾਨੂੰ ਲੱਗਦਾ ਹੈ ਇਸ ਪ੍ਰੋਜੈਕਟ ਨਾਲ ਅਚੀਵ ਹੋ ਸਕਦੀ ਹੈ? ਸੈਡ ਪਾਰਟ ਇਹ ਆ ਕਿ ਜਦੋਂ ਅਸੀਂ ਕਿਤੇ ਵੀ ਮੈਂ ਕਿਸੇ ਗੁਰੂ ਘਰ 'ਚ ਪ੍ਰੈਜੈਂਟੇਸ਼ਨ ਦਿੰਦਾ ਹਾਂ ਜਾਂ ਦੱਸਦਾ ਹਾਂ ਅਤੇ ਉਹਨਾਂ ਨੂੰ ਅਪੀਲ ਕਰਦਾ ਕਿ ਤੁਹਾਡੇ ਘਰਾਂ 'ਚ ਆਪਣੇ ਬਜ਼ੁਰਗਾਂ ਦੀਆਂ ਕੋਈ ਫੋਟੋਆਂ ਹੈ, ਹੈ ਸਭ ਦਾ, ਕੋਈ ਦਾਦਾ, ਕੋਈ ਨਾਨਾ, ਕੋਈ ਚਾਚਾ ਜਾਂ ਮਾਮਾ, ਐਵਰੀਬਡੀ ਟੈਲ ਮੈਂ ਨਾਨਾ ਸੀ, ਮੇਰਾ ਮਾਮਾ ਸੀ, ਬਾਬਾ, ਅਤੇ ਸੋ ਮੈਨੀ ਸਟੋਰੀਜ਼। ਪਰ ਜੇ ਤੁਸੀਂ ਉਹਨਾਂ ਨੂੰ ਪੁੱਛਦੇ ਕੋਈ ਪਿਕਚਰ ਸਾਂਭ ਕੇ ਰੱਖੀ ਹੈ ਉਹਨਾਂ ਦੀ, ਨਹੀਂ ਮਿਲਦੀ ਆ। ਸਾਡਾ ਅਗਲਾ ਪ੍ਰੋਜੈਕਟ ਇਹ ਸ਼ੁਰੂ ਹੋਊਗਾ ਕਿ ਜਦ ਅਸੀਂ ਹੁਣ ਮੈਮੋਰੀਅਲ ਡੇ ਪਰੇਡ ਜਿਹੜੀ ਸ਼ਿਕਾਗੋ 'ਚ ਕਰਦੇ ਹਾਂ,
मेरी रिक्वेस्ट दर्शकों नूं इह होएगी कि इहो जिहियां परेडां अपने शहरां विच कढ़नियां शुरू करो, असीं इहदा मटीरियल बनाया। देखो अमेरिकन जिहड़ी इह तुसीं कहा वी मैं अपने पैसे खर्चदा, चलो बाबा दिंदा आ वी इस पासे लगदे, कोई गल नहीं, पर जिहड़े अपने गुरु घरां च लंगर लाउंदे, मैं लंगर नहीं लाउंदा, मैं इक बजट जिहा रख्या आ उह चल रिहा आ, ते उहदे नाल मैनूं खुशी इस गल दी है कि जे मैनूं पैसे कमाउणे वी पै जाण ते मैनूं खुशी हुंदी आ कि इह प्रोजेक्ट अगे जा रिहा हैगा आ। ते इहदे च मैं डोनेशन नहीं कोई लैंदा सी, इहदी कोई डोनेशन लो जी मैं, क्योंकि नॉन प्रॉफिट ऑर्गेनाइजेशन नहीं मैं बनाई ते ना ही मैं बनाउणी है, क्योंकि इह मैसेज देण लई असीं जिस तरह वी चल रहे हां ते बहुत वधिया चल रहा है, इहनूं मैं डिफाइन नहीं ज़्यादा कर सकदा। असीं इह कोशिश करिए कि साडी जिहड़ी सिख वैल्यूज आ उह अज तक असीं कह तां दिंदे हां कि असीं 100 साल तो जां 125 साल तो अमेरिका विच रह रहे हैं, कैनेडा च रह रहे हैं, पर असीं कदे कोई प्रोजेक्ट ही नहीं किया कि दूजे गुआंढी नूं किसी नूं दस्या जाए हू वी आर, वट आर अवर वैल्यूज। जे असीं गल करिए गुरु तेग बहादुर जी शहीदी की गल करते हैं, असीं उन्हें एक छोटा जिहा हिंद की चादर बना के गल करके निबेड़ दिंदे हां, जबकि गुरु तेग बहादुर जी ने फ्रीडम ऑफ रिलीजन फ्रीडम ऑफ स्पीच की गल की है, वह फ्रीडम ऑफ स्पीच फ्रीडम ऑफ रिलीजन, जबकि अमेरिकन कॉन्स्टिट्यूशन भी नहीं एग्जिस्ट करता सी जी जी 1675 जी जी। नहीं सरवान जी, साडी ये चीजां बाहर लोणियां बड़ियां जरूरी है कि जदों असीं बाहर लोकां नूं दसदे आ ये चीजां, इत्थे कोई ऑर्गेनाइजेशन मैनूं कई बार इनवाइट कर दिंदी, एक DAR ऑर्गेनाइजेशन 130 साल पुरानी, उन्होंने मैनूं पिछे जिहे बुलाया सीगा, आई विल प्रेजेंट देयर, दे सेड वेयर यू बीन लिविंग, आई डोंट नो, आवर गोल इज देयर नाउ, जो हो गया सो हो गया, नाउ लेट्स मूव ऑन विद दिस मटीरियल। आफ्टर ऑल जो मेमोरियल डे या वैटरनस डे हों, लोग अपने शहीदों याद करते हैं, पर असी अपने शहीदों को कदे भी याद नहीं करते, सिर्फ अपने सो जो रिलीजियस है उन्होंने आप दिन मना लें, पर इन्होंने जिन्होंने अपनी खातर नहीं लड़े, साढ़े बजुर्ग अपनी लैंड नहीं लड़े, इस करके इन्हों भी याद रखना, किसी अरदासा में इन्हों का नाम नहीं आता। साडा फर्ज है कि साडे बजुर्गों ने साडी माण लई, साडी इज्जत लई, साडे आने वाली पनीरी दे लई सिक्खी स्वरूप विच लड़े, असीं दुनिया नूं दस नहीं सकदे, वी गॉट टू डू जी, एंड द फर्स्ट स्टेप स्टार्ट्स टुनाइट। सरवान जी थैंक यू, तुसीं इस तरह साडे नाल जुड़े रहो, एक होर ब्रेक लई आपां रुक रहे हां, ब्रेक तो बाद गल इस तरह जारी रहेगी। ਇੱਕ ਵਾਰ ਤੁਹਾਡਾ ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਤੇ ਗੱਲ ਹੋ ਰਹੀ ਹੈ ਉਨ ਸ਼ਹੀਦਾਂ ਦੀ ਜੋ ਇਤਿਹਾਸਿਕ ਤੌਰ 'ਤੇ ਵਰਲਡ ਵਾਰਸ ਵਿੱਚ ਸਾਡੇ ਦ ਸਟਾਰ ਨੂੰ ਲੈ ਕੇ ਸਾਡੀ ਕਮਿਊਨਿਟੀ ਦਾ ਨਾਂ ਅੱਗੇ ਵਧਾ ਕੇ ਲੜੇ, ਅਤੇ ਉਹਨਾਂ ਦੀ ਜੋ ਕੰਟਰੀਬਿਊਸ਼ਨਸ ਹਨ ਉਹ ਸਿਰਫ ਆਪਾਂ ਗੱਲਾਂ ਬਾਤਾਂ ਵਿੱਚ ਨਹੀਂ ਯਾਦ ਕਰ ਸਕਦੇ, ਉਹਨਾਂ ਦੀ ਪਿਕਚਰਸ ਐਗਜ਼ਿਸਟ ਕਰਦੀਆਂ, ਅਤੇ ਉਹਨ ਪਿਕਚਰਸ ਨੂੰ ਅੱਗੇ ਵਧਾਉਣ ਲਈ ਇਸ ਪ੍ਰੋਜੈਕਟ ਨੂੰ, ਇਸ ਮੁਹਿੰਮ ਨੂੰ ਚੁੱਕ ਕੇ ਅੱਗੇ ਵਧ ਰਿਹਾ ਸਰਵਨ ਸਿੰਘ ਰਾਜੂ ਜੀ, ਜੋ ਸਾਡੇ ਅੱਜ ਦੇ ਗੈਸਟ ਹੈ। ਸਰਵਨ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ। ਸਰਵਨ ਜੀ ਮੇਰੇ ਕੋਲ ਕੁਐਸਚਨਸ ਤਾਂ ਬਹੁਤ ਹੈ ਤੁਹਾਡੇ ਲਈ, ਬਟ ਕਾਲਰਸ ਵੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਅਤੇ ਪਹਿਲੇ ਉਹਨਾਂ ਦੇ ਸਵਾਲ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸੁਮਿਤਾ ਜੀ, ਮੈਂ ਡਾਕਟਰ ਬਾਜਵਾ ਬੋਲ ਰਿਹਾ ਸ਼ਿਕਾਗੋ ਤੋਂ। ਸਤਿ ਸ਼੍ਰੀ ਅਕਾਲ ਡਾਕਟਰ ਬਾਜਵਾ, ਦੱਸੋ। ਹਾਂਜੀ ਆਪਣੇ ਸਰਵਨ ਸਿੰਘ ਰਾਜੂ ਸਾਡੇ ਸ਼ਹਿਰ ਦੇ ਹੈ, ਸਾਡੇ ਦੋਸਤ ਹੈ, ਪਿਛਲੇ 30 ਸਾਲਾਂ ਤੋਂ ਇਹ ਬਹੁਤ ਚੰਗੀ ਤਰ੍ਹਾਂ ਇਹ ਬਹੁਤ ਨਿਸ਼ਕਾਮ ਸੇਵਾ ਕਰ ਰਹੇ ਹੈ, ਜਿੱਥੇ ਵੀ ਇਹਨਾਂ ਨੂੰ ਮੌਕਾ ਮਿਲਦਾ ਉੱਥੇ ਸਿੱਖਾਂ ਦੀ ID ਨੂੰ ਅੱਗੇ ਵਧਾਉਂਦੇ ਹੈ, ਸਾਲਵੇਸ਼ਨ ਆਰਮੀ 'ਚ ਜਾਂਦੇ ਹੈ, ਇਹਨਾਂ ਨੂੰ ਰੱਬ ਨੇ ਬਹੁਤ ਕਿਰਪਾ ਕੀਤੀ ਇਹਨਾਂ 'ਤੇ, ਮੇਰੀ ਤਾਂ ਇਹਨਾਂ ਨੇ ਇਹ ਹੈ ਕਿ ਇਹਨਾਂ ਦੀ ਤੰਦਰੁਸਤੀ ਰਵੇ, ਰੱਬ ਇਹੋ ਜਿਹੇ ਬੰਦਿਆਂ ਨੂੰ ਬਹੁਤ ਲੰਮੀ ਜ਼ਿੰਦਗੀ ਦੇਵੇ, ਔਰ ਸਰਵਨ ਸਿੰਘ ਹਰੀ ਐਵੇਂ ਹੀ ਆਪਣਾ ਕੰਮ ਕਰਦੇ ਰਹਿਣ ਔਰ ਆਪਣੇ ਮਿਸ਼ਨ 'ਚ ਕਾਮਯਾਬ ਹੋਣ। ਥੈਂਕ ਯੂ, ਥੈਂਕ ਯੂ ਸੋ ਮਚ, ਥੈਂਕ ਯੂ ਵੀਰ ਜੀ, ਤੁਹਾਡੀਆਂ ਦੁਆਵਾਂ ਨਾਲ ਹੈ ਜੀ, ਥੈਂਕ ਯੂ ਸੋ ਮਚ ਵੀਰ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਹੈਲੋ, ਯੂਅਰ ਔਨ ਏਅਰ। ਹਾਈ ਹਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਈ ਵਾਸ ਜਸਟ ਲਿਸਨਿੰਗ ਟੂ ਦਾ ਕਨਵਰਸੇਸ਼ਨ ਹੇਅਰ ਵਿਦ ਮਾਈ ਮਮ, ਆਈ ਐਮ ਬੋਰਨ ਇਨ ਦੀ US, but we follow your channel very closely, and thank I just you. Had an idea. It's so impressive what I'm sorry, I didn't get his name. The gentleman is Sarvan, doing. Sarvan Singh Raju. Okay. Gee. Sorry. No problem. So I just wanted to suggest, I thought it was such a good idea about the calendar, and it was the way you mentioned it was so well received. I was just thinking it'd be a shame to not to be able to republish it, so maybe you could crowdsource it or set up a GoFundMe page. I could help you do that. We could probably get it done by the end of this program. Wow.
But it's very simple, and you know, you would have people that would contribute to a fund to produce those calendars. Can I just get your name, if that's okay? Sure. My name is Lucky, and I'm calling from Baltimore. Lucky from Baltimore. Lucky, I've taken your phone number down, and after the program, we'll connect with you, and we're going to make this happen. I agree. Some kind of a crowdfunding could really push this program forward. Sarvan ji, sade program nu thoda jai sama hoya hai, and tusi already inspire kar rahe ho. Oh, bhi sade youth nu ke is project nu agge apa leke jana hai. Jis tarah tusi sanu background dassi hai, ajj di date vich kis thaan te प्रोजेक्ट किस अकॉम्पलिशमेंट किस लेवल तक अचीव किया है ये जो तुहाडा मिशन सीगा व्हाट्स नेक्स्ट अगे आप हूँ अगे किस तरह आप लैके जाना है असी इन अगे ले जाने लिए आई जस्ट मेड ए फ्यू नोट्स हियर अश्मिता जी के असी नगर कीर्तन साढ़े बड़े होंगे जी ठीक है ਸਾਡੇ 'ਚ ਟਰਬਨ ਡੇ ਬੜਾ ਹੁੰਦਾ ਹੈ ਜੀ ਨਿਊਯਾਰਕ ਸਿਟੀ ਵਿੱਚ ਕਿੱਡਾ ਵੱਡਾ ਟਰਬਨ ਡੇ ਹੁੰਦਾ ਅਸੀਂ ਜਦੋਂ ਟਰਬਨ ਡੇ ਕਰ ਰਹੇ ਹੁੰਦੇ ਹਾਂ ਉਹਨਾਂ ਨੂੰ ਕੋਈ ਸੱਜਣ ਵੇਟ ਕਰ ਰਿਹਾ ਹੁੰਦਾ ਕੋਈ ਦਿਖਾ ਕਿਸੇ ਦੇ ਅਸੀਂ ਟਾਈ ਕਰ ਰਹੇ ਹੁੰਦੇ ਤੁਹਾਡੇ ਜੇ ਅਸੀਂ ਇਹ ਵਰਲਡ ਵਾਰ ਦੇ ਪੋਸਟਰ ਉੱਥੇ ਰੱਖੇ ਹੋਣ ਜਿਹੜੇ ਅਸੀਂ ਪਰੇਡਾਂ ਵਿੱਚ ਲੈ ਕੇ ਜਾਂਦੇ ਹਾਂ ਇਟਸ ਬਿਗਰ ਦੈਨ ਸਟੈਂਡਰਡ ਪੋਸਟਰ ਸਾਈਜ਼ ਮੀਡੀਆ ਵਿਲ ਗੈਟ ਦੈਟ ਪੀਪਲ ਵਿਲ ਰੀਡ ਦੈਟ ਪੀਪਲ ਵਿਲ ਟੇਕ ਪਿਕਚਰਸ ਐਂਡ ਸ਼ੇਅਰ ਵਿਦ ਦੇਅਰ ਫਰੈਂਡਸ ਐਂਡ ਫੈਮਿਲੀ ਮੈਂਬਰਸ ਉਹ ਸਾਡਾ ਮੈਸੇਜ ਜਿਹੜਾ ਦਸਤਾਰ ਦਾ ਹੈਗਾ ਆ ਸਵਾਏ ਲੋਕਾਂ ਦੇ ਸਿਰਾਂ 'ਤੇ ਬੰਨਣ ਦੀ ਉਹ ਇੱਕ ਬੜਾ ਵੱਡਾ ਮੈਸੇਜ ਉੱਥੋਂ ਜਾਏਗਾ ਕਿ ਆਹ ਦੇਖੋ ਜੀ ਵਰਲਡ ਵਾਰ ਦੇ ਵਿੱਚ ਇਹਨਾਂ ਨੇ ਉਹਦੇ ਜਨਰਲ ਸਰ ਫਰੈਂਕ ਦੀ ਇੱਕ ਕੋਟੇਸ਼ਨ ਹੈ ਜਿਹੜੀ ਤੁਸੀਂ ਸ਼ੁਰੂ 'ਚ ਸ਼ੁਰੂ ਕੀਤੀ ਸੀ ਇਨ ਦੀ ਲਾਸਟ ਟੂ ਵਰਲਡ ਵਾਰਸ 83,000 ਟਰਬਨ ਵੇਅਰਿੰਗ ਸਿੱਖ ਸੋਲਜਰ ਗੈਟ ਕਿਲਡ 109,045 ਵੂੰਡਡ ਫੋਰ ਦੀ ਫਰੀਡਮ ਆਫ ਬ੍ਰਿਟੇਨ ਐਂਡ ਦੀ ਵਰਲਡ ਵਿਦ ਨੋ ਅਦਰ ਪ੍ਰੋਟੈਕਸ਼ਨ ਬਟ ਦੀ ਟਰਬਨ ਦੀ ਸਿੰਬਲ ਆਫ ਦੇਅਰ ਫੇਥ ਸਾਰੀ ਗੱਲ ਇੱਕ ਕੋਟੇਸ਼ਨ ਦੇ ਵਿੱਚ ਆ ਜਾਂਦੀ ਆ ਸਾਨੂੰ ਕਿਤਾਬਾਂ ਦੇ ਰੈਫਰੈਂਸ ਕਿਸੇ ਨੇ ਦੇਣਾ ਹੋਵੇ ਉਹ ਵੀ ਹੈ ਪਰ ਈਚ ਐਂਡ ਐਵਰੀ ਕੋਟੇਸ਼ਨ ਇਜ਼ ਸੋ ਪਾਵਰਫੁਲ ਅਬਾਊਟ ਆਵਰ ਐਨਸੈਸਟਰਸ ਜੀ ਵੀ ਨੀਡ ਟੂ ਟੇਕ ਇਟ ਆਊਟ ਨਗਰ ਕੀਰਤਨ 'ਚ ਜਾਂਦੇ ਹਾਂ ਅਸੀਂ ਮੈਸੇਜ ਕੀ ਲੈ ਕੇ ਆਉਂਦੇ ਹਾਂ ਵੀ ਡੋਂਟ ਹੈਵ ਮਾਈ ਨੈਕਸਟ ਪ੍ਰੋਜੈਕਟ ਆਈ ਵਰਕ ਔਨ ਦੈਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੁਣ ਸਾਡੀ ਨਵੀਂ ਪਨੀਰੀ ਆ ਉਹ ਦੇਖਦੀ ਆ ਕਿ ਗੁਰੂ ਗ੍ਰੰਥ ਸਾਹਿਬ ਮੱਥਾ ਟੇਕ ਕੇ ਜਾਂਦੇ ਹਾਂ ਬਟ ਦੇ ਡੋਂਟ ਅੰਡਰਸਟੈਂਡ ਵਟ ਇਜ਼ ਇਨਸਾਈਡ ਸੋ ਆਈ ਟੁੱਕ ਦੀ ਪ੍ਰੋਜੈਕਟ what the western scholars think about that Dorothy Field Dalai Lama what ji. they think about Guru Granth Sahib ji, ji. so ji. there is a lot more to say in world war de naal is parallel nyanyan nu nami paneer naal launde re te is karke main kahunga ke bade assi jede itthe sanu chicago de vich governor nu eh jede post hai assi jede political sade dignitaries hage a governor state of illinois nu assi ditta indiana ditta duck sade jede senator ya duckworth sare political raja kishan sab nu assi inu denne hage ha ਤਾਂ ਕਿ ਸਾਡੀ ਗੱਲ ਅੱਗੇ ਤੋਂ ਅੱਗੇ ਜਾਂਦੀ ਰਹੇ। ਇਹ ਪੋਸਟਰਸ ਤੁਸੀਂ ਆਈ ਥਿੰਕ ਮੈਂਸ਼ਨ ਕਰ ਰਹੇ ਸੀ ਪੈਂਟਾਗਨ ਤੱਕ ਵੀ ਗਏ ਹੋਏ ਹੈ। ਬਿਲਕੁਲ ਜੀ ਪੈਂਟਾਗਨ 'ਚ ਸਾਡੇ ਜਿਹੜੇ ਆਪਣੇ ਕਮਲਜੀਤ ਸਿੰਘ ਕਲਸੀ ਹੈਗੇ ਆ ਉਹਨਾਂ ਨੇ ਲਗਾਏ ਸੀ ਉੱਥੇ ਵਿਸਾਖੀ ਮਨਾਈ ਸੀ ਸਾਰਾ ਉਹਨਾਂ ਦੇ ਚਰਚ ਦੇ ਵਿੱਚ ਲਗਾਇਆ ਗਿਆ ਸੀ। ਜੀ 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 ਕੁਝ ਹੋਰ ਕਾਲਰਸ ਤੋਂ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ। ਹਾਂਜੀ ਸਤਿ ਸ਼੍ਰੀ ਅਕਾਲ ਸੁਮਿਤਾ ਜੀ। ਸਤਿ ਸ਼੍ਰੀ ਅਕਾਲ ਸਾਰੀ ਸੰਗਤ ਨੂੰ ਜੀ ਤੇ ਭਾਈ ਸਾਹਿਬ ਨੂੰ ਜੀ। ਜਰਮਨ ਦੇ ਵਿਚ ਤੇ ਉਹ 3 ਸਾਲ ਤੱਕ ਉਹਨਾਂ ਦੀ ਘਰੇ ਚਿੱਠੀ ਨਹੀਂ ਸੀ ਆਈ ਗਈ ਜੀ। ਤੇ ਸਾਡੀ ਮਦਰ ਦੱਸਦੇ ਹੁੰਦੇ ਸੀ ਵੀ ਸਾਨੂੰ ਇਹ ਵੀ ਨਹੀਂ ਸੀ ਪਤਾ ਉਹ ਹੈਗੇ ਆ ਜਾਂ ਨਹੀਂ ਹੈ। ਤੇ ਫੇਰ ਕੁਦਰਤੀ ਉਹ ਆਏ ਤੇ ਸਾਡੇ ਭੈਣ ਭਰਾਵਾਂ ਦਾ ਸਾਰਿਆਂ ਦਾ ਜਨਮ ਉਦੋਂ ਪਿੱਛੋਂ ਹੋਇਆ ਏ। ਤੇ ਮੈਂ ਨੀ ਹੁੰਦੀ ਆ ਵੀ ਪਰਮਾਤਮਾ ਨਾ ਜਿਸ ਨੂੰ ਚਾਹੁੰਦਾ ਏ ਉਹਨੂੰ ਰੱਖਦਾ ਏ ਹੱਥ ਦੇ ਕੇ ਰੱਖਦਾ ਏ ਸਭ ਉਹਦੇ ਹੱਥ ਦੇ ਵਿੱਚ ਆ। ਕਿਉਂਕਿ ਮੇਰੇ ਤਾਇਆ ਜੀ ਜਿਹੜੇ ਸੀ ਨਾ ਉਹ ਵੀ ਫੌਜ ਦੇ ਵਿੱਚ ਪੂਰੇ ਹੋ ਗਏ ਸੀ ਰਾਵਲਪਿੰਡੀ ਤੇ ਉਦੋਂ ਬਾਅਦ ਮੇਰੇ ਫਾਦਰ ਚਲੇ ਗਏ ਤੇ ਮੈਨੂੰ ਇੰਨਾ ਹੁੰਦਾ ਵੀ ਮੇਰੀ ਦਾਦੀ ਨੇ ਇੱਕ ਪੁੱਤ ਫੌਜ ਦੇ ਵਿੱਚ ਪੂਰਾ ਹੋ ਗਿਆ ਤੇ ਦੂਜੇ ਨੂੰ ਤੋਰਨਾ ਬਹੁਤ ਹੀ ਜ਼ਿਆਦੇ ਕਿ ਬਹੁਤ ਵੱਡੇ ਦਿਲ ਦੀ ਨਿਸ਼ਾਨੀ ਆ। ਤੇ ਉਹਨਾਂ ਨੇ ਜਹਾਜ਼ ਤੋਂ 3 ਛਾਲਾਂ ਮਾਰੀਆਂ ਕਹਿੰਦੇ ਸੀ $17 ਕਿ $15 ਇੱਕ ਛਾਲ ਦੇ ਮਿਲਦੇ ਸੀਗੇ।
ਤੇ ਕਹਿੰਦੇ ਸੀ ਜੇ ਤਾਂ ਉਹ ਛਤਰੀ ਖੁੱਲ ਜਾਂਦੀ ਤੇ ਫੇਰ ਤੇ ਠੀਕ ਸੀਗਾ, ਕਈਆਂ ਦੀਆਂ ਨਹੀਂ ਖੁੱਲਦੀਆਂ ਸੀਗੀਆਂ ਤੇ ਇਸ ਤਰ੍ਹਾਂ ਕਰਕੇ ਮਤਲਬ ਉਹ ਐਂ ਹੋ ਜਾਂਦੇ ਸੀਗੇ। ਤੇ ਸਾਨੂੰ ਉੱਥੇ ਇੰਡੀਆ ਵਿੱਚ ਬੈਠਿਆਂ ਨੂੰ ਪਰਿਵਾਰ ਦੇ ਵਿੱਚ ਵੀ ਪਤਾ, ਕਿਸੇ ਨੂੰ ਇਹ ਨਹੀਂ ਹੁੰਦਾ ਹੈਗਾ ਕਿ ਇੱਕ ਫੌਜੀ ਦੀ ਲਾਈਫ ਕੀ ਹੈ। ਤੇ ਜਦੋਂ ਮੈਂ ਇੱਥੇ ਆਈ ਤੇ ਮੈਂ ਮਤਲਬ ਸਾਡੇ ਰਿਸ਼ਤੇਦਾਰ ਜਰਮਨ ਰਹੇ ਸੀ ਤੇ ਉਹ ਆਏ ਤੇ ਉਹਨਾਂ ਨੇ ਦੱਸਿਆ ਕਿ ਜਦੋਂ ਕੋਈ ਫੌਜੀ ਇੰਡੀਅਨ ਆਉਂਦਾ ਹੁੰਦਾ ਸੀ ਨਾ ਤੇ ਜਿਹੜੇ ਗੋਰੇ ਸੀਗੇ ਉੱਥੋਂ ਦੇ ਉਹ ਕਹਿੰਦੇ ਹੁੰਦੇ ਸੀ ਸਾਡੀ ਫੌਜ ਦਾ ਬੰਦੂਕ ਦਾ ਖਾਣਾ ਆ ਗਿਆ ਏ ਹੁਣ। ਤੇ ਉਹ ਗੱਲਾਂ ਸੁਣ ਕੇ ਮੇਰੇ ਦਿਮਾਗ ਦਿਲ ਜਿਹੜਾ ਹੈਗਾ ਨਾ ਬਿਲਕੁਲ ਮੈਂ ਨਹੀਂ ਆ ਵੀ ਪਰਮਾਤਮਾ ਤੂੰ ਹੀ ਹੈ ਸਭ ਕੁਛ, ਇਹ ਸ਼ਕਤੀ ਵੀ ਤੂੰ ਹੀ ਦੇਣ ਵਾਲਾ ਏ। ਤੇ ਮੇਰਾ ਬੇਟਾ ਜਿਵੇਂ ਤੁਸੀਂ ਗੱਲ ਕੀਤੀ ਸੀ ਉਹ ਦੋ ਇੰਡੀਆ ਹੋਏ ਸੀ, ਇੱਕ ਇੱਥੇ ਹੋਇਆ ਤੇ ਉਹ ਉਦੋਂ 8-9 ਸਾਲ ਦਾ ਸੀ ਤੇ ਮੈਂ ਬਾਹਰ ਨਾ ਝਾੜੂ ਲਾ ਰਹੀ ਸੀ ਤੇ ਆਪਣੇ ਪਿੱਛੇ ਉਹ ਮੈਮੋਰੀਅਲ ਡੇ ਤੇ ਆਉਂਦੇ ਆ ਤੇ ਮਤਲਬ ਉੱਥੇ ਫਲਾਵਰ ਵਗੈਰਾ ਲਾ ਕੇ ਜਾਂਦੇ ਆ। ਤੇ ਉਹ ਕਹਿੰਦਾ ਮੰਮੀ ਮੈਨੂੰ ਨਾ ਪੈਸੇ ਦਿਓ ਤੇ ਮੈਂ ਵੀ ਫਲਾਵਰ ਲਿਆਵਾਂ ਤੇ ਮੈਂ ਉੱਥੇ ਫਲਾਵਰ ਲਾ ਕੇ ਆਉਣੇ ਆ। ਤੇ ਜਦੋਂ ਮੈਂ ਉਹਨੂੰ ਦੱਸਿਆ ਕਿ ਅਮਰਦੀਪ ਮੇਰੇ ਫਾਦਰ ਫੌਜ ਵਿੱਚ ਸੀਗੇ ਤੇ ਉਹ ਇੰਨਾ ਜ਼ਿਆਦਾ ਮਤਲਬ ਉਹਨੇ ਐਪਰੀਸ਼ੀਏਟ ਕੀਤਾ ਤੇ ਮੈਂ ਉੱਥੇ ਰੋਣ ਲੱਗ ਪਈ। ਮੈਂ ਨਹੀਂ ਆਏ ਹਾਏ ਸਾਡੇ ਬੱਚੇ ਜਿਹੜੇ ਇੱਥੇ ਪੈਦਾ ਹੁੰਦੇ ਆ ਇਹਨਾਂ ਨੂੰ ਕਿੰਨੀ ਕਦਰ ਹੈ। ਤੇ ਉੱਥੇ ਇੰਡੀਆ ਵਿੱਚ ਸਾਨੂੰ ਵੀ ਪਤਾ ਨਹੀਂ ਸੀ ਤੇ ਸਾਡੇ ਬੱਚਿਆਂ ਨੂੰ ਤਾਂ ਅਸੀਂ ਕਹਿ ਕੀ ਸਕਦੇ ਹਾਂ। ਤੇ ਮੇਰੀ ਇੱਕ ਭਤੀਜੀ ਆ ਇੱਥੇ ਇੰਡੀਆਨਾ ਤੇ ਉਹਦਾ ਬੇਟਾ ਵੀ ਕਹੂਗਾ ਕਹਿੰਦਾ ਮੰਮੀ ਵੀ ਆਰ ਵੈਰੀ ਲੱਕੀ, ਤੂੰ ਤੇਰੇ ਗ੍ਰੈਂਡ ਫਾਦਰ ਸੀ ਨਾ ਉਹ ਫੌਜ ਦੇ ਵਿੱਚ ਸੀਗੇ। ਤੇ ਬਸ ਮੈਂ ਤੇ ਅੱਜ ਧੰਨ ਧੰਨ ਹੋ ਗਈ ਆ। ਪਤਾ ਕੀ ਆ ਮੈਨੂੰ ਹਰ ਵੇਲੇ ਆਪਣੇ ਫਾਦਰ ਦਾ ਇੱਕ ਹੀਰੋ ਵਾਲਾ ਰੂਪ ਕਿ ਫੌਜ ਦੇ ਵਿੱਚ ਰਹਿ ਕੇ ਉਹਨਾਂ ਨੇ ਇੱਕ ਜ਼ਿੰਦਗੀ ਦੇ ਵਿੱਚ ਝੂਠ ਨਹੀਂ ਮਾਰਿਆ ਗਾ ਤੇ ਉਹਨਾਂ ਨੂੰ ਇੱਕ ਮਰੱਬਾ ਜ਼ਮੀਨ ਦਾ ਇੱਕ ਮਿੰਟ ਮੇਰੇ ਕਾਲ ਕੱਟਿਓ ਨਾ ਤੇ ਉਹਨਾਂ ਨੂੰ ਇੱਕ ਮਰੱਬਾ ਜ਼ਮੀਨ ਦਾ ਮਿਲਦਾ ਸੀਗਾ। ਤੇ ਜਿਹੜੇ ਮੇਰੇ ਤਾਇਆ ਜੀ ਸੀ ਨਾ ਉਹਨਾਂ ਦੀ ਘਰ ਵਾਲੀ ਵੀ ਉਹਨਾਂ ਦੇ ਰੋਟੀ ਇਕੱਠੀ ਕਰ ਲਈ ਸੀ ਜਿਸ ਤਰ੍ਹਾਂ ਉਦੋਂ ਕਰਦੇ ਹੁੰਦੇ ਸੀਗੇ ਵੀ ਇੱਕ ਥਾਂ ਦੋਨੇ ਵਾਈਫ ਹੀ ਆ ਤਾਈ ਵੀ ਤੇ ਉਹ। ਤੇ ਜਦੋਂ ਜ਼ਮੀਨ ਲਾਟ ਹੋਈ ਨਾ ਤੇ ਉਹਨਾਂ ਨੇ ਆਪਣੇ ਦੋਨੇ ਘਰ ਵਾਲਿਆਂ ਦੇ ਨਾਂ ਲਿਖੇ ਤੇ ਉਹਨਾਂ ਦੇ ਇਹ ਦੋਸਤ ਕਹਿੰਦੇ ਵੀ ਤੂੰ ਇਸ ਤਰ੍ਹਾਂ ਕਿਉਂ ਕੀਤਾ ਏ ਬਲਵੰਤ ਸਿੰਘ, ਉਹਨਾਂ ਦਾ ਨਾਂ ਬਲਵੰਤ ਸਿੰਘ ਤੇ ਉਹ ਸੂਬੇਦਾਰ ਰਿਟਾਇਰ ਹੋਏ ਸੀਗੇ। ਤੇ ਜਦੋਂ ਉਹਨਾਂ ਨੇ ਕਿਹਾ ਕਹਿੰਦੇ ਉਂਗਲ ਨਾ ਖਾ ਲਿਆ ਚਾਹੇ ਡੱਕੇ ਦਾ ਖਾ ਲਿਆ, ਮੈਂ ਝੂਠ ਨਹੀਂ ਮਾਰਦਾ ਗਾ। ਤੇ ਉਹਨਾਂ ਨੂੰ ਲਾਟ ਨਹੀਂ ਹੋਇਆ ਸੀਗਾ ਮਰੱਬਾ। ਤੇ ਸਾਨੂੰ ਉਹਨਾਂ ਦੀਆਂ ਸੱਚਾਈਆਂ ਇੱਕ ਇੱਕ ਜਿਹੜੀ ਸੱਚਾਈ ਆ ਨਾ ਸਾਡੇ ਨਾਲ ਆ। ਮੇਰੀ ਗੱਲ ਹੁਣ ਕਿਸੇ ਨਾਲ ਨਹੀਂ, ਨਾ ਮੇਰੀ ਘਰ 'ਚ ਮਿਲਦੀ ਆ ਨਾ ਮੇਰੀ ਬਾਹਰ ਮਿਲਦੀ ਆ, ਕਿਉਂਕਿ ਜਿਹੋ ਜਿਹੇ ਥਾਂ 'ਤੇ ਅਸੀਂ ਜੰਮੇ ਵੀ ਆ ਨਾ ਸਾਡੀਆਂ ਗੱਲਾਂ ਵੀ ਉਹੋ ਜਿਹੀਆਂ ਹੀ ਆ। ਤੇ ਮੈਂ ਨਹੀਂ ਪਰਮਾਤਮਾ ਬਸ ਤੂੰ ਹੀ ਆ, ਮੈਂ ਇੱਥੇ ਅਮੈਰੀਕਾ ਆਈ ਆ ਨਾ ਤੇ ਮੈਂ ਆਪਣੇ ਪਿੱਛੇ ਨਹੀਂ ਆਈ, ਮੇਰੇ ਹਸਬੈਂਡ ਆ ਗਏ ਤੇ ਆਈ ਆ। ਮੈਨੂੰ ਇੱਥੇ ਵੀ ਕੁਛ ਨਹੀਂ ਲੱਗਦਾ, ਮੈਂ ਨਹੀਂ ਕੀ ਆ ਅਮੈਰੀਕਾ ਵਿੱਚ, ਸਾਡੀ ਇੰਡੀਆ ਸਾਡਾ ਬਹੁਤ ਮਹਾਨ ਹੈ, ਜਿੱਥੇ ਅਸੀਂ ਰਹਿੰਦੇ ਹਾਂ ਕਦਰਾਂ ਕੀਮਤਾਂ ਏ ਉੱਥੇ ਦੇਖ ਕੇ ਹੀ ਖੜੇ ਹੋ ਜਾਂਦੇ ਆ ਵੀ ਹਾਂ ਵੀ ਫਲਾਨੇ ਸੂਬੇਦਾਰ ਦੀ ਧੀ ਆ, ਫਲਾਨੇ ਦੀ ਪੋਤੀ ਆ, ਮੇਰੇ ਦਾਦਾ ਜੀ ਵੀ ਉਹ ਮਤਲਬ ਠੇਕੇਦਾਰ ਸੀਗੇ। ਤੇ ਹੁਣ ਮੈਂ ਤੇ ਇਹ ਚਾਹੁੰਦੀ ਰਹਿੰਦੀ ਹਾਂ ਮੈਂ ਕਦੋਂ ਜਾਵਾਂ ਇੰਡੀਆ ਤੇ ਉੱਥੇ ਹੀ ਰਹਿਣਾ ਸ਼ੁਰੂ ਕਰਾਂ, ਬਸ ਮਿਲਣ ਆ ਜਾਇਆ ਕਰੂੰਗੀ। ਤੇ ਸ਼ਮੀਤਾ ਜੀ ਬਹੁਤ ਬਹੁਤ ਪਿਆਰ ਨਾਲ ਦੋਨੇ ਹੱਥ ਜੋੜ ਕੇ ਮੇਰੀ ਕਾਲ ਲੱਗ ਗਈ ਆ, ਬਸ ਮੈਂ ਬਹੁਤ ਥੈਂਕ ਯੂ ਸੋ ਮਚ ਜੀ, ਆਪਣੇ ਦਿਲ ਦੀ ਗੱਲ ਪਾਂਡ They were crazy people. I said, Pa, no, they have to take a bath to do the prayer before they do. Oh, man, I was stupid all my life. So wow. This kind of things comes out and people don't know. They think this way. But then the whole thing turned into a positive when all the conversation happens. Ji, ji. So we have a lot of stories to tell. Sirwan ji, ehi hunda hai na ki ਕਿਸੇ ਦਾ ਕੋਈ ਤੁਹਾਡੇ ਬਾਰੇ ਓਪੀਨੀਅਨ ਭਾਵੇਂ ਕੁਛ ਵੀ ਹੋਏ, ਤੁਸੀਂ 2 ਮਿੰਟ ਉਹਨਾਂ ਨੂੰ ਜਦੋਂ ਗੱਲ ਕਰ ਲੈਂਦੇ ਹੋ ਤੁਸੀਂ ਦੱਸ ਸਕਦੇ ਹੋ, ਐਂਡ ਉਹ ਓਪੀਨੀਅਨ ਉਨੀ ਹੀ ਛੇਤੀ ਚੇਂਜ ਹੋ ਸਕਦਾ ਫਰ ਦਾ ਪੋਜ਼ੀਟਿਵ।
सरवन जी साढ़े कोल अनफॉर्चुनेटली समा ज़्यादा नहीं रह गया गल करन नू ता बहुत वख वख टॉपिक्स हन इस विषय ते बट मैं जरूर चाहती हाँ कि जाते जाते तुसी सानू कुछ ये दस के जाओ कि किस तरह जिस तरह साढ़े यंग कॉलर ने कहा वो तुहाडी हैल्प करना चाहते हैं या होर वख वख कम्यूनिटी जिस तरह सुरिंदर जी उन्होंने अपनी इन्नी इमोशनल स्टोरी उन्होंने साढ़े नाल सांझी की आई एम सो थैंकफुल टू यू सुरिंदर जी तुसी इन सारयां लई की मैसेज देना चाहते हो ताकि ये जो तुहाडा प्रोजेक्ट है ये ना कि सिर्फ अगे वधे बट अगे वधे साडी कम्यूनिटी विच साडी अगली पीढ़ी विच ते साडे जो कम्यूनिटी तो बाहर कम्यूनिटीज़ हैं उन्होंने भी पता होए कि सिखां दी की कंट्रीब्यूशन सीगी ये सिर्फ मैं यही चाहूँगा कि जी सा कम्यूनिटी के कुछ बंद भी आप अपने शहर के मटीरियल जो बन चुका आज आई मैनशन अर्लीअर कि अमेरिकन कंपनिया के एक है ना बजट रख दिता जाता प्रोजेक्ट करने वो बजट का फिर साढ़े जे कंपनिया के मालिक है सूँ ये देखते हैं क्योंकि आई बज स्पेंड दैट मच मनी आई वॉन्ट सी द रिटर्न ऑन दैट आई डोंट वॉन्ट पुट मोर मनी इन टू दैट देर इज नो नीड टू पुट मोर मनी इन टू दैट बट देर इज दोज लोकल पीपल बाय दिस मटीरियल इट्स नॉट फ्री बट इट्स कॉस्ट टू कॉस्ट मटीरियल बट इनवॉल्व इन लोकल लाइब्रेरी लोकल परेडा के परेड जो असी सू शिकागो न सिख हैरीटेज अवेयरनैस एप्रीशिएशन मंथ लास्ट टाइम गवर्नर ने आके दिता असी गवर्नर को पोस्टर दिता यहोजे इवेंट बनाओ जिदे ना कि साडी गलबात आ सके वो पॉलिटिशियन तक पहुँचाओ स्कूलों च पहुँचाओ उहदे लई तुसी सिर्फ अपना प्रोजेक्ट आप ही करो उहदे लई मैं यही चाहूँगा कि वो मटीरियल जो असी बनाया है वो इसे बेस से बनाया कि किसी नूं दुबारा मेहनत ना करनी पवे let's take the material move on with that ode layi tusi americansickcommunity.com website hai gi ya ode te tusi ja sakde ha mainu email kar sakde ha ode products de vich tusi dekh sakde hage ha ve ki hega assi achieve kita jis tarah hun sade bacche ha bachiyan nu ek dassan de layi story dassan layi battle of multan di gal koi nahi dassda ke sade buzurg battle of multan ch kivein cheez hoye si so this is the food for thought for the viewers ki what happened in battle of multan and there's a poster on my website on that too ke jithe ek top tuti handi I don't know where pata oh dekhiye picture bas hai lokan ne sikh moda de reya ya oh gulam jilani ne sadiyan kitabaan farsi vich likhiyan jehdiyan ke sade lokan ne ta likhiyan ni us vele kitabaan oh gulam jilani di kitab chon eh oh quotes hegi ya ke sade buzurgan ne kivein battle of multan jitti si ji ji सरवान सिंह जी तुहाडा बहुत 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 थैंक यू कि तुसी ना कि सिर्फ एक पिक्चर नूं लै के इन्नी वड्डी लहर शुरू कीती बट जो तुहाडे एफर्ट्स हन उन्हां नूं अगे वधाउण लई साडे सारयां दी एफर्ट्स तुहाडे नाल जुड़नगी मेरी बिल्कुल उम्मीद है ते मैनूं कॉन्फिडेंस है साडे व्यूअर्स ते कि उस तुहानूं कॉन्टैक्ट करके तुहाडी जरूर इस प्रोजेक्ट नूं अगे वधाउण विच तुहाडी एफर्ट्स पाउणगे तुहाडे नाल ते थैंक यू सो मच फॉर जॉइनिंग अस सरवान जी इसे तरह वी होप कि तुसी फिर आके साड़े नाल वख वख तुहाडे जो नैक्सट प्रोजेक्ट्स हन उन्हां दी भी जानकारी शेयर करो बट अज लई थैंक यू सो मच एंड सत श्री अकाल इत्थे एक छोटी जी ब्रेक लई रुकदे आं तुहाडे कॉल्स भी चुकांगे इस ब्रेक तो उस पार तो बाद सारे का एक बार फिर स्वागत है तुसी वेख रहे हो प्रोग्राम अज दा मुद्दा ते इस प्रोग्राम दे नाल आपां थोड़ा जा रैप अप कर रहे हैं साडा जो मेमोरियल डे वीक दा स्पेशल सीरीज़ एपीसोड्स ही रही है जिहदे विच आपां वख वख हिस्टोरिकल इंसीडेंट्स दे विच अपनी सिखां दी कंट्रीब्यूशन दी गल कीती है उन्हां दी कुरबानी उन्हां दी शहीदां साडे नाल जुड़े सी सरवन सिंह राजू जी जिन्हां ने इन्ना वड्डा मुहिम चुकिया कि जो इमेजेस साडे ancestor sade sikh swarup dastar de naal fauji world wars vich lade guru granth sahib nu leke lade ਉਹਨਾਂ ਦੀ ਇਮੇਜਿਸ ਉਹ ਅੱਗੇ ਵਧਾ ਰਹੇ ਆ ਸਾਡੀ ਸਿੱਖ ਹਿਸਟਰੀ ਨੂੰ ਅੱਗੇ ਵਧਾ ਰਹੇ ਤੇ ਕੁਝ ਕਾਲਰਸ ਸਾਡੇ ਨਾਲ ਜੁੜ ਚੁੱਕੇ ਸੁਣ ਲੈਂਦੇ ਉਹਨਾਂ ਦੇ ਵਿਚਾਰ ਸਤਿ ਸ੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਸ਼ਿਕਾਗੋ ਤੋਂ ਠਾਕਰ ਸਿੰਘ ਬੋਲ ਰਿਹਾ ਜੀ ਸਤਿ ਸ੍ਰੀ ਅਕਾਲ ਜੀ ਹਾਂਜੀ ਪਹਿਲੀ ਗੱਲ ਤਾਂ ਇਹ ਕਿ ਸਰਵਨ ਸਿੰਘ ਦਾ ਇਹ ਸਿੰਗਲ ਹੈਂਡਡਲੀ ਇਹਨਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਹੈ ਔਰ ਹਾਲੇ ਤੱਕ ਵੀ ਆਪਣੇ ਤੇ ਲੈ ਕੇ ਚੱਲ ਰਹੇ ਨੇ ਅੱਗੇ ਤੇ ਸ਼ਿਕਾਗੋ ਦੇ ਵਿੱਚ ਸਾਡੇ ਤਕਰੀਬਨ ਸਾਰੇ ਪੋਲੀਟੀਸ਼ੀਅਨ ਦੇ ਦਫ਼ਤਰਾਂ ਦੇ ਵਿੱਚ ਇਹ ਪੋਸਟਰ ਲੱਗ ਚੁੱਕੇ ਨੇ ਮੈਮੋਰੀਅਲ ਡੇ ਤੇ ਜਦੋਂ ਇਹ ਪੋਸਟਰ ਅਸੀਂ ਲਾਏ ਸੀ ਤਾਂ ਇੱਕ ਬੁੱਢੀ ਗੋਰੀ ਬੁੱਢੀ ਆ ਕੇ ਕਹਿੰਦੀ ਹਾਊ ਕਮ ਨੋਬਡੀ ਟੀਚਸ ਅਸ ਅਬਾਊਟ ਯੋਰ ਕੰਟਰੀਬਿਊਸ਼ਨ ਇਨ ਦਾ ਸਕੂਲ
Exactly. They should be teaching this in American schools. Yep. ਤੇ ਜਿਹੜੇ ਬੱਚੇ ਨੇ ਜਾਂ ਜਿਹੜੇ ਵੀ ਜਿਹੜੇ ਗੋਰੇ ਆ ਕੇ ਜਦੋਂ ਪੜ੍ਹਦੇ ਨੇ ਤੇ ਉਹ ਕਹਿੰਦੇ ਨੇ ਇੰਨੇ ਤੁਹਾਡੇ ਲੋਕੀ 83,000 ਲੋਕੀ ਤੁਹਾਡੇ ਮਰੇ ਨੇ ਵਰਲਡ ਵਾਰ ਦੇ ਵਿੱਚ 1,09,000 ਜ਼ਖਮੀ ਹੋਏ ਨੇ ਤੇ ਹਾਊ ਕਮ ਨੋਬਡੀ ਨੋਜ਼ ਇਨ ਅਮਰੀਕਾ ਕਿਉਂਕਿ ਸਾਡਾ ਬਦਕਿਸਮਤੀ ਨਾਲ ਗੁਰਦੁਆਰਿਆਂ ਦੇ ਇਲੈਕਸ਼ਨਾਂ ਤੇ ਅਸੀਂ ਪੈਸਾ ਖਰਚ ਸਕਦੇ ਹਾਂ ਇਹੋ ਜਿਹੇ ਪ੍ਰੋਜੈਕਟਾਂ ਤੇ ਅਸੀਂ ਪੈਸਾ ਲਾ ਕੇ ਰਾਜ਼ੀ ਨਹੀਂ ਤੇ ਮੈਂ ਸਜਦਾ ਕਰਦਾ ਜੀ ਸਰਵਣ ਸਿੰਘ ਨੂੰ ਤੇ ਇਹਨਾਂ ਦੀ ਫੈਮਿਲੀ ਨੂੰ ਜਿਹੜੇ ਇਹਨਾਂ ਨੂੰ ਇੰਨਾ ਟਾਈਮ ਦੇ ਦਿੰਦੇ ਨੇ ਇੰਨਾ ਪੈਸਾ ਇਹਨਾਂ ਨੇ ਆਪਣੇ ਕੋਲ ਪੱਲਿਓਂ ਲਾਇਆ ਕੁਰਬਾਨੀਆਂ ਕਿਉਂ ਨੀ ਰਿਕਾਰਡਡ ਹਨ? ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਅਸ਼ਮਿਤਾ ਜੀ। ਸਤਿ ਸ਼੍ਰੀ ਅਕਾਲ, ਥੈਂਕ ਯੂ ਫੋਰ ਟੇਕਿੰਗ ਮਾਈ ਕਾਲ। ਤੁਹਾਡੇ ਜਿਹੜੇ ਗੈਸਟ ਨੇ ਸਰ ਸਰਵਣ ਸਿੰਘ ਰਾਜੂ ਹੋਣੀ, ਇਹਨਾਂ ਨੇ ਸ਼ਿਕਾਗੋ ਦੇ ਵਿੱਚ, ਐਕਚੁਲੀ ਸ਼ਿਕਾਗੋ ਤੋਂ ਬਾਹਰ ਵੀ ਕਾਫੀ ਸਿੱਖ ਆਈਡੈਂਟੀ ਉੱਤੇ ਬੜਾ ਕੰਮ ਕੀਤਾ ਇਹਨਾਂ ਨੇ, ਬਹੁਤ ਟਾਈਮ ਲਾਇਆ ਇਹਨਾਂ ਨੇ। ਤੇ ਇਸ ਤਰ੍ਹਾਂ ਇੱਕ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਇੱਕ ਇੱਕ ਥੋੜ੍ਹੀ ਸਟੋਰੀ ਸੁਣਾਉਂਦਾ ਕਿ ਸਾਡੇ ਇੱਥੇ ਲੋਕਲ ਸੈਨੇਟਰ ਨੇ ਆਪਣੇ ਸਟੇਟ ਆਫ ਇਲਿਨੋਇਸ ਦੇ ਵਿੱਚ ਮਿਸ ਮਿਸ਼ੇਲ ਮੁਸਮਨ, ਉਹ ਇੱਕ ਵਾਰੀ ਇੱਥੇ ਸਾਡੇ ਆਨਿੰਗਟਨ ਹਾਈਟਸ ਦਾ ਇੱਕ ਛੋਟਾ ਜਿਹਾ ਸਬਰਬ ਹੈਗਾ, ਉੱਥੇ ਇਹਨਾਂ ਨੇ ਸਰਵਣ ਸਿੰਘ ਰਾਜੂ ਹੋਣਾ ਨੇ ਇਹੀ ਪੋਸਟਰ ਉੱਥੇ ਲਾਏ ਸੀਗੇ ਵਰਲਡ ਵਾਰ ਦੇ। ਤੇ ਉਹ ਸ਼ਿਵਸ਼ੀ ਹੈਪਨ ਟੂ ਬੀ ਵਿਜ਼ਿਟਿੰਗ ਦੈਟ ਲਾਇਬ੍ਰੇਰੀ, ਤੇ ਉਹਨਾਂ ਨੇ ਉਹ ਲਾਇਬ੍ਰੇਰੀ ਦੇ ਵਿੱਚ ਦੇਖ ਕੇ ਵੀ ਇਹ ਸਿੱਖ ਕੌਣ ਹੁੰਦੇ ਆ, ਤੁਸੀਂ ਦੇਖੋ ਵੀ ਉਹਨਾਂ ਨੇ ਦੇਖ ਕੇ ਉਹ ਸਾਡੀ ਜਿਹੜੀ ਆਪਣੀ ਕਮਿਊਨਿਟੀ ਦੇ ਨਾਲ ਉਹ ਜੁੜ ਗਏ। ਜਦੋਂ ਸਾਨੂੰ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈਗੀ ਆ, ਸ਼ੀ ਇਜ਼ ਆਲਵੇਜ਼ ਦੇਅਰ ਟੂ ਹੈਲਪ ਅਸ, ਈਵਨ ਟੂ ਦ ਐਕਸਟੈਂਟ ਕਿ ਉਹਨਾਂ ਨੇ ਗਵਰਨਰ ਆਫ ਇਲਿਨੋਇਸ ਤੋਂ ਜਿਹੜਾ ਇੱਕ ਸਿੱਖ ਅਪਰੀਸੀਏਸ਼ਨ ਐਂਡ ਅਵੇਅਰਨੈਸ ਮੰਥ ਜਿਹੜਾ ਅਪ੍ਰੈਲ ਦਾ ਡਿਕਲੇਅਰ ਕਰਵਾਇਆ ਇਹਨਾਂ ਨੇ। ਸੋ ਇਹ ਜਿਹੜੇ ਇਹ ਪੋਸਟਰਸ ਦੀ ਇਹਨਾਂ ਇਹਦੀ ਇੱਕ ਜਿਹੜੀ ਇਹਨਾਂ ਇੱਕ ਆਊਟਪੁੱਟ ਹੈਗੀ ਆ ਜੋ ਇਹਨਾਂ ਨੇ ਸਰਵਣ ਸਿੰਘ ਹੋਣਾ ਨੇ ਇੰਨੇ ਕੰਮ ਕੀਤੇ ਹੈਗੇ ਆ। ਸੋ ਵੀ ਆਰ ਰੀਅਲੀ ਪ੍ਰਾਊਡ ਆਫ ਹਿਮ, ਤੇ ਬਹੁਤ ਸੋਹਣਾ ਤੁਸੀਂ ਅੱਜ ਮੁੱਦਾ ਲੈ ਕੇ ਆਏ ਹੈਗੇ ਹੋ, ਤੇ ਰੈਲੇਵੈਂਟ ਵੀ ਹੈ ਕਿਉਂਕਿ ਆਪਣਾ ਪਿੱਛੇ ਦੋ ਦਿਨ ਤਿੰਨ ਦਿਨ ਪਹਿਲਾਂ ਆਪਾਂ ਯੂ ਐਸ ਦੇ ਵਿੱਚ ਮੈਮੋਰੀਅਲ ਦੇ ਜਿਹੜਾ ਉਹ ਸੈਲੀਬ੍ਰੇਟ ਕੀਤਾ ਹੈ। ਸੋ ਥੈਂਕ ਯੂ ਵੈਰੀ ਮੱਚ। ਥੈਂਕ ਯੂ ਜੀ, ਥੈਂਕ ਯੂ ਤੁਹਾਡੀ ਕਾਲ ਲਈ। ਜਿਸ ਤਰ੍ਹਾਂ ਦੇ ਵਿਊਅਰਸ ਨੇ ਅੱਜ ਆਪਣੇ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਉਹਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੋ ਜਾਣਾ ਚਾਹੀਦਾ ਕਿ ਕਿੰਨੀ ਇਹ ਵੱਡੀ ਐਫਰਟ ਹੈ ਅਤੇ ਕਿੰਨੀ ਜ਼ਿਆਦਾ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਇਸ ਐਫਰਟ ਪਿੱਛੇ ਸਾਡੀ ਵੀ ਐਫਰਟ ਹੋਣੀ ਚਾਹੀਦੀ ਹੈ। ਬਿਕਾਜ਼ ਇਹ ਸਿਰਫ ਖਾਲੀ ਉਨ ਫੌਜੀਆਂ ਦੇ ਇਤਿਹਾਸ ਦੀ ਗੱਲ ਨਹੀਂ ਹੈ, ਇਹ ਸਾਡੀ ਕਮਿਊਨਿਟੀ ਦੇ ਇਤਿਹਾਸ ਦੀ ਗੱਲ ਹੈ ਅਤੇ ਅਗਲੀ ਪੀੜ੍ਹੀ ਨੂੰ ਉਸ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ, ਭਾਵੇਂ ਉਹ ਸਾਡੀ ਕਮਿਊਨਿਟੀ ਤੋਂ ਹੋਣ ਜਾਂ ਵੱਖ ਵੱਖ ਕਮਿਊਨਿਟੀਜ਼ ਤੋਂ ਹੋਣ। ਅਤੇ ਇਹਦੇ ਨਾਲ ਹੀ ਮੈਂ ਪ੍ਰੋਗਰਾਮ ਦੀ ਸਮਾਪਤੀ ਕਰਦੀ ਹਾਂ। ਆਈ ਹੋਪ ਕਿ ਤੁਹਾਨੂੰ ਇਸ ਹਫ਼ਤੇ ਸਾਡੇ ਸਾਰੇ ਮੈਮੋਰੀਅਲ ਡੇ ਰਿਲੇਟਡ ਪ੍ਰੋਗਰਾਮਸ ਵਧੀਆ ਲੱਗੇ ਹੋਣ। ਤੁਸੀਂ ਹਮੇਸ਼ਾ ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com। ਆਈ ਸੀ ਯੂ ਨੈਕਸਟ ਵੀਕ। ਸਤਿ ਸ਼੍ਰੀ ਅਕਾਲ।